जस टीवी देख रहे हो तुसी, मैं केपी सिंह टू द पॉइंट वी तुहाडा सब दा स्वागत करता। खेतीबाड़ी मंत्री राज्यसभा विच बोले, बहुत कुछ बोले। उन्होंने विरोधियों नूं पुछिया कानून विच काला है की है, तुसी ये तां दस दो। उन्होंने ये भी कहा कि जे कानून विच सोध कर लई असीं मन्नेआ तां मतलब ये नहीं है कि कानून विच कमी है। पता नहीं उन्होंने ये शब्द क्यों बोलिया। नाल उन्होंने ये भी कहा कि एक सूबे दे विच गलत फहमी है, गुमराह किया जा रहा किसानों, ये सारिया गल्लां उन्होंने कही। कुल मिला के उन्हां टारगेट पंजाब सीगा, तो जो पंजाब टारगेट हुंदा तो सवाल पूछे लाजमी हो जाते हैं कि जो कहिंदे आ कल्ली स्टेट का मसला है, उदों विरोधी हंगामा भी करते राज्यसभा विच। असी इको सवाल पूछना, पंजाब तो केंद्र औखा क्यों? दो महीने तक यही पूछता रहा कि कानून में काला क्या है, एक मुझे बताओ। पूरे एक राज्य में गलतफहमी का शिकार है लोग। जदों खेतीबाड़ी मंत्री तोमर हरण ने उत्थे जवाब दिते राज्यसभा दे विच, उस तो बाद बड़ियां प्रतिक्रियावां साडे सामने आईयां ने। पर राज्यसभा दे विच जिहड़े विरोधी है वह की बोले है, तोमर साहब की बोले है, पहलां सुन। इस गल कारण अज मोदी साहब तुहाडी सरकार ते पंजाब दे, हरियाणे दे, वैस्टर्न यूपी दे, राजस्थान ते बाहर दे किसानां दा फेथ नहीं है, यकीन नहीं है। उन्हां नूं पता है चंद पूंजीपतियां दे बेनीफिट वास्ते कानून लेके आए ने, ये किसानों के बेनीफिट वास्ते किसानों के हक के कानून नहीं ने। लेकिन किसान आंदोलन पर है, पूरे एक राज्य में गलत फहमी का शिकार है लोग। एक ही राज्य का मसला है, तो किसान को दुश्मन ना समझिए, किसान मित्र है। अगर जय जवान है, जय किसान है, ता ही जय हिंदुस्तान है। इसलिए हम हिंसा के खिलाफ हैं। हम तो वो लोग हैं जिसपे गोलियां चली हैं, हम तो हम लोगों ने मुकाबला किया, इसलिए हम देश के, जे देश हमारा है। वड्डा सवाल असी इस चर्चा में जो पुछांगे, वड्डा सवाल असी तुहाडे अगे रख रहे हैं, किसान अंदोलन नूं पंजाब दा अंदोलन दसण पिछे केंद्र सरकार दा कड़ा झंडा। इस सवाल ते बहस होवेगी, पैनल साडा मौजूद हैगा, तुहाडा तारुफ करा रहे हैं। राजीव गुजारा स्वराज इंडिया हरियाणा के इंचार्ज है, तो जय किसान अंदोलन ताल्लुक रखते हैं, पेशे तो वकील। राजीव गुजारा तुहाडा बहुत स्वागत है सर। हरदीप सिंह किंगरा कांग्रेस के बुलारे आ, बहुत उच्च अहुदियां ते रहे आ ते वड्डे अफसर रहे आ हरदीप सिंह किंगरा, तो वो साडे नाल मौजूद रहणगे। हरदीप सिंह किंगरा तुहाडा बहुत स्वागत है सर। अरजीत सिंह कलेर श्रोमणी अकाली दल दे बुलारे आ, तो पेशे तो भी वकील है कि है, तो इन्हां दी पार्टी दे नुमाइंदे भी उत्थे बोले, इस करके सद्दे। कलेर साहब तुहाडा बहुत स्वागत है। किंगरा साहब, सब तो पहला सवाल तुहानूं करना चाहूंगा, किंगरा साहब मिस्टर तोमर ने सीधा सीधा इल्जाम तुहाडे ते लाया कि कांग्रेस खून नाल खेती करदी है, की जवाब दोगे सर? कांग्रेस वो पार्टी है जिन्हें इस देश दे विच ठूठा जिहड़ा छड़ाया हैगा, ठूठा फड़ के जांदे सी मंगण इंटरनेशनल मार्केट दे विच, ते अमरीका दे विच दुकानां लगदियां सी जिथे लिखिया हुंदा सी कि भारत नूं अन्न देण वास्ते $5 दान दिओ, उहदियां तस्वीरां मेरे कोले हैगियां। उस वेले कांग्रेस दी सरकार ने स्वामीनाथन साहब नूं सैकटरी बनाया भारत दे विच एग्रीकल्चर दा, भारत दे विच हरी क्रांति लियांदी। उस हरी क्रांति दे ढेर दे उत्ते अज तोमर साहब ने बैठ के गल कीती है, मैनूं शर्म आउंदी है। तोमर साहब नूं पढ़नी चाहीदी सी इतिहास दे विचों किताब के हरी क्रांति लियाउण वाली कहिड़ी पार्टी सी भारत दे विच, उह किस तरह हरी क्रांति आई है। तोमर साहब तां अज हरी क्रांति दे सिट्टे तोड़ी जांदे है और उहदे ते घमंड करी जांदे है कि हुण तां असीं जिथों मर्जी अन्न लै लांगे। ਉਹ ਜੇ ਕਿਤੇ ਤੋਮਰ ਸਾਹਿਬ ਤੁਸੀਂ ਉਦੋਂ ਖੇਤੀ ਮੰਤਰੀ ਹੁੰਦੇ, ਲੋਕਾਂ ਨੇ ਤੁਹਾਨੂੰ ਦਫ਼ਤਰੋਂ ਚੱਕ ਲੈਣਾ ਸੀ ਜੇ ਤੁਹਾਡੀ ਸਰਕਾਰ ਹੁੰਦੀ। ਹਰਦੀਪ ਸਿੰਘ ਕਿੰਗਰਾ, ਹਰਦੀਪ ਸਿੰਘ ਕਿੰਗਰਾ, ਹਰਦੀਪ ਸਿੰਘ ਕਿੰਗਰਾ, ਤੁਸੀਂ ਪੂੰਜੀਪਤੀਆਂ ਦੀ ਗੱਲ ਕਰਨੀ ਸੀ, ਹਰਦੀਪ ਸਿੰਘ ਕਿੰਗਰਾ, ਹਰਦੀਪ ਸਿੰਘ ਕਿੰਗਰਾ, ਝਾਤੀ ਮਾਰੋ ਕਿ ਕਾਂਗਰਸ ਉਹ ਪਾਰਟੀ ਹੈ ਜਿਹਨੇ ਦੇਸ਼ ਨੂੰ ਆਤਮ ਨਿਰਭਰ ਕੀਤਾ ਹੈ ਖਾਣੇ ਦੇ ਵਿੱਚ। ਹਰਦੀਪ ਸਿੰਘ ਕਿੰਗਰਾ, ਉਹ ਤੁਹਾਨੂੰ ਖੂਨ ਦੀ ਖੇਤੀ ਵਾਲੀ ਪਾਰਟੀ ਕਿਉਂ ਕਹਿ ਰਹੀ ਹੈ ਸਰ? ਇਹਦਾ ਜਵਾਬ ਹੈਗਾ ਸਰ ਤੁਹਾਡੇ ਕੋਲੇ? ਤੁਸੀਂ ਕਹਿ ਰਹੇ ਹੋ ਸਰ ਹਰੀ ਕ੍ਰਾਂਤੀ ਅਸੀਂ ਲੈ ਕੇ ਆਏ ਹਾਂ, ਉਹ ਕਹਿੰਦੇ ਸਾਡਾ ਇਹ ਕਦਮ ਕ੍ਰਾਂਤੀਕਾਰੀ ਹੈ। ਉਹਨਾਂ ਨੇ ਕਿਤੇ ਅਹਿਮਦਾਬਾਦ ਦੀ ਗੱਲ ਸੁਣ ਲਈ ਹੋਣੀ ਹੈ, ਗੁਜਰਾਤ ਦੀ, ਉਹਨਾਂ ਦੇ ਦਿਮਾਗ 'ਚੋਂ ਖੂਨ ਆ ਗਿਆ ਹੋਣਾ ਗੁਜਰਾਤ ਵਾਲਾ ਕਿਤੇ, ਜਾਂ ਉਹਨਾਂ ਨੇ ਕਿਤੇ ਕਿਸਾਨਾਂ ਦਾ ਜਿਹੜਾ 120-125 ਬੰਦਿਆਂ ਦਾ ਕਿਸਾਨਾਂ ਦਾ ਜਿਹੜਾ ਖੂਨ ਡੁੱਲਿਆ ਉਹ ਦਿਸ ਗਿਆ ਹੋਣਾ, ਤੇ ਨਾਂ ਰਾਤਾ ਹੋਣਾ ਕਾਂਗਰਸ ਦਾ। ਠੀਕ ਠੀਕ ਹੈ, ਬੀਜੇਪੀ ਸਾਡੇ ਕੋਲ ਹੈ ਨਹੀਂ, ਬੀਜੇਪੀ ਕਹਿੰਦੀ ਹੈ ਵੀ ਅਸੀਂ ਆ ਨਹੀਂ ਸਕਦੇ, ਸਾਡੇ ਲਈ ਨਗਰ ਕੌਂਸਲ ਚੋਣਾਂ ਜ਼ਿਆਦਾ ਇੰਪੋਰਟੈਂਟ। ਅਰਸ਼ਿਤ ਸਿੰਘ ਕਲੇਰ, ਮਿਸਟਰ ਤੋਮਰ ਨੇ ਜੋ ਬਿਆਨ ਦਿੱਤਾ ਹੈ ਕਾਂਗਰਸ ਖੂਨ ਦੀ ਖੇਤੀ ਕਰਦੀ ਹੈ, ਤੁਸੀਂ ਸਹਿਮਤ ਹੋ? ਅਕਾਲੀ ਦਲ ਸਹਿਮਤ ਹੈ? ਅਰਸ਼ਿਤ ਸਿੰਘ ਕਲੇਰ, केपी जी कांग्रेस ने खून की खेती की है तो किंगरा साहब भी नहीं मुनकर हो सकते, गल वो नहीं। अगर पिछोकड़ दे विच जाओगे तो कांग्रेस के मत्थे ते या कांग्रेस के हत्थां नूं जिन्ना खून लगे है
ਉਹਨਾਂ ਸ਼ਾਇਦ ਦੇਸ਼ ਦੀ ਕਿਸੇ ਪਾਰਟੀ ਨੂੰ ਨਹੀਂ ਲੱਗਿਆ, ਪਰ ਗੱਲ ਅੱਜ ਕਿਸਾਨੀ ਬਿੱਲ ਸਰ ਕਾਂਗਰਸ ਕਹਿ ਰਹੀ ਹੈ। ਮੈਂ ਪਹਿਲਾਂ ਇਹ ਸਵਾਲ ਲੈ ਲਾਂ ਸਰ, ਉਸ ਤੋਂ ਬਾਅਦ ਮੈਂ ਆਊਂਗਾ ਸਰ ਕਿਸਾਨੀ 'ਤੇ ਆਊਂਗਾ। ਮੈਂ ਪਹਿਲਾਂ ਇਹ ਸਵਾਲ ਲੈ ਲਾਂ, ਤੁਸੀਂ ਬੀਜੇਪੀ ਨਾਲ ਰਹੇ ਹੋ ਕਲੀਅਰ ਸਾਹਿਬ, ਬੀਜੇਪੀ ਖੂਨ ਦੀ ਖੇਤੀ ਕਰਦੀ ਹੈ, ਕਾਂਗਰਸ ਕਹਿ ਰਹੀ ਹੈ। ਮੈਂ ਇੱਕ ਗੱਲ ਕਹੂੰਗਾ ਜੀ ਕਿ ਜੇ ਕਿਸੇ ਨੇ ਸਿੱਖਾਂ ਦਾ ਪੰਜਾਬ ਦਾ ਸਭ ਤੋਂ ਵੱਡ ਨਾਸ਼ ਕੀਤਾ, ਘਾਣ ਕੀਤਾ, ਪਹਿਲਾਂ ਕਾਂਗਰਸ ਨੇ ਕੀਤਾ, ਅੱਜ ਖੇਤੀ ਬਿੱਲਾਂ ਦੇ ਜ਼ਰੀਏ ਜਿਸ ਤਰੀਕੇ ਦਾ ਜਿੱਦ ਬੀਜੇਪੀ ਲੈ ਕੇ ਬੈਠੀ ਹੈ, ਹੁਣ ਬੀਜੇਪੀ ਕਰ ਰਹੀ ਹੈ। ਅਰਸ਼ਦ ਸਿੰਘ ਕਲੇਰ, ਬੀਜੇਪੀ ਨੇ ਖੂਨ ਦੀ ਖੇਤੀ ਕੀਤੀ ਹੈ। ਮੈਂ ਕੇਪੀ ਜੀ ਬਹੁਤ ਸਪਸ਼ਟ ਕਹਿ ਚੁੱਕਿਆ ਕਿ ਪਹਿਲਾਂ 84 ਤੋਂ ਲੈ ਕੇ ਲਗਾਤਾਰ 90 ਦੇ ਦਸ਼ਕਾਂ 'ਚ ਪੰਜਾਬ ਦੇ ਵਿੱਚ ਕਾਂਗਰਸ ਨੇ ਖੂਨ ਦੀ ਖੇਤੀ ਕੀਤੀ। ਹੁਣ ਕਾਲੇ ਕਾਨੂੰਨ ਲਿਆ ਕੇ ਜਿਸ ਤਰੀਕੇ ਨਾਲ ਸਾਡੇ ਕਿਸਾਨ ਬਾਰਡਰਾਂ ਤੇ ਮਰ ਰਹੇ ਨੇ, ਹੁਣ ਇਹ ਵੀ ਉਸੇ ਤਰ੍ਹਾਂ ਦੇ ਰਾਹ ਤੇ ਬੀਜੇਪੀ ਵੀ ਤੁਰੀ ਹੋਈ ਹੈ। ਕਾਂਗਰਸ ਸਰ ਗੁਜਰਾਤ ਕਾਂਡ ਯਾਦ ਕਰਾਉਂਦੀ ਹੈ, ਅਕਾਲੀ ਦਲ ਬੀਜੇਪੀ ਨੂੰ ਇਸ ਤੋਂ ਬਰੀ ਕਰਦੀ ਹੈ। ਅਕਾਲੀ ਦਲ ਕਿਸੇ ਵੀ ਹਿੰਸਾ ਨੂੰ ਕਦੇ ਵੀ ਸਪੋਰਟ ਨਹੀਂ ਕਰਦਾ, ਜੇ ਉਹਦੇ 'ਚ ਕੋਈ ਲਿਪਤ ਹੈਗਾ ਤਾਂ ਅਕਾਲੀ ਦਲ ਕਦੇ ਉਹਦਾ ਸਮਰਥਨ ਨਹੀਂ ਕਰਦਾ। ਅਕਾਲੀ ਦਲ ਅੱਜ ਖੁੱਲ੍ਹ ਕੇ ਬੋਲਦਾ ਵੀ ਨਹੀਂ ਪਿਆ, ਬੀਜੇਪੀ ਨਾਲ ਅਲੱਗ ਹੋਇਆ, ਇਸ ਦੇ ਬਾਵਜੂਦ ਵੀ ਅਕਾਲੀ ਦਲ ਖੁੱਲ੍ਹ ਕੇ ਬੋਲਦਾ ਪਿਆ, ਕੀ ਵਜ੍ਹਾ ਕੀ ਹੈ? ਅਕਾਲੀ ਦਲ ਨੇ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਹੈ ਕੇਪੀ ਜੀ, ਔਰ ਸ਼੍ਰੋਮਣੀ ਅਕਾਲੀ ਦਲ ਇਹੀ ਜਿਹੀ ਪਾਰਟੀ ਹੈ ਜਿਹਨੇ ਹਮੇਸ਼ਾ ਅਮਨ ਤੇ ਭਾਈਚਾਰਕ ਸਾਂਝ ਨੂੰ ਪੰਜਾਬ ਦੇ ਵਿੱਚ ਵੀ ਪਹਿਲ ਦਿੱਤੀ ਹੈ, ਔਰ ਦੇਸ਼ ਦੇ ਵਿੱਚ ਵੀ ਅਮਨ ਤੇ ਭਾਈਚਾਰਕ ਸਾਂਝ ਦਾ ਹੀ ਨਾਰਾ ਦਿੱਤਾ ਹਮੇਸ਼ਾ। ਕਾਂਗਰਸ ਇਲਜ਼ਾਮਾਂ ਨੂੰ ਅਕਾਲੀ ਦਲ ਖਾਰਜ ਕਰਦਾ ਹੈ, ਕਾਂਗਰਸ ਗੋਦਰਾ ਕਾਂਡ ਯਾਦ ਕਰਾਉਂਦੀ ਹੈ, ਖਾਰਜ ਕਰਦਾ ਅਕਾਲੀ ਦਲ। ਮੈਂ ਫਿਰ ਦੁਬਾਰਾ ਕਹਿਣਾ ਜੀ, ਜੇ ਕਿਤੇ ਕੋਈ ਮਾੜਾ ਕੰਮ ਹੋਇਆ, ਕੋਈ ਹਿੰਸਾ ਹੋਈ, ਉਹਦੀ ਨਿੰਦਾ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ। ਅਰਜੀਵ ਗੁਦਾਰਾ ਸਰ, ਪਹਿਲਾਂ ਇਸ 'ਤੇ ਕਮੈਂਟ ਦੇ ਦਿਓ, ਉਸ ਤੋਂ ਬਾਅਦ ਮੈਂ ਸਰ ਖੇਤੀ ਕਾਨੂੰਨਾਂ 'ਤੇ ਵੀ ਗੱਲ ਕਰੂੰਗਾ। ਅਰਜੀਵ ਗੁਦਾਰਾ, ਜਿਹੜਾ ਮਿਸਟਰ ਤੋਮਰ ਨੇ ਇਹ ਬਿਆਨ ਦਿੱਤਾ ਖੂਨ ਦੀ ਖੇਤੀ ਵਾਲਾ, ਸਰ ਇਹ ਬਿਆਨ ਭੜਕਾਉਣ ਵਾਲਾ, ਇਹ ਅੰਦੋਲਨ ਨੂੰ ਲੀਹ 'ਤੇ ਲਾਉਣ ਵਾਲਾ, ਇਹ ਰਾਜਨੀਤਿਕ ਏਜੰਡਾ, ਇਹਦੇ ਪਿੱਛੇ ਮਕਸਦ ਕੀ ਹੈ? ਅਰਜੀਵ ਗੁਦਾਰਾ। ਕੇਪੀ ਜੀ, ਤੁਸੀਂ ਬਿਲਕੁਲ ਠੀਕ ਕਿਹਾ, ਜਦੋਂ ਖੇਤੀ ਕਿਸਾਨਾਂ ਦੇ ਬਿੱਲਾਂ ਦੀ ਗੱਲ ਤੇ ਅੰਦੋਲਨ ਦੀ ਗੱਲ ਹੋ ਰਹੀ ਹੈ, ਉਦੋਂ ਮੰਤਰੀ ਨੂੰ ਇਸੇ ਬਾਰੇ ਗੱਲ ਕਰਨੀ ਚਾਹੀਦੀ ਸੀ। ਮੰਤਰੀ ਇਸ ਦੀ ਗੱਲ ਕਰਨ ਦੀ ਬਜਾਏ ਭਟਕ ਕੇ ਕਾਂਗਰਸ ਦੇ ਅਤੀਤ ਦੀ ਗੱਲ ਕਰਦੇ ਨੇ, ਜਾਂ ਸਰਕਾਰੀ ਪਾਲਿਸੀਜ਼ ਦੀ ਗੱਲ ਕਰਦੇ ਨੇ, ਜਾਂ ਹੁਣ ਤੋਂ ਜਿਵੇਂ ਜ਼ਿਕਰ ਆਇਆ 84 ਦੀ ਗੱਲ ਕਰਦੇ ਨੇ, ਤੇ ਫਿਰ ਮੰਤਰੀ ਜੀ ਨੂੰ 2002 ਦੀ ਗੱਲ ਕਰ ਲੈਣੀ ਚਾਹੀਦੀ ਸੀ। ਜੇ ਇਸ ਤਰ੍ਹਾਂ ਵੇਖੀਏ, ਦੋ ਪਰਸਪੈਕਟਿਵ ਬਹੁਤ ਸਾਫ ਨੇ। ਸਰਕਾਰਾਂ ਨੇ ਜਿਹੜੀ ਨੀਤੀਆਂ ਬਣਾਈਆਂ, ਜਿਹੜੀ ਪਾਲਿਸੀਜ਼ ਬਣਾਈਆਂ, ਕਿੰਗਰਾ ਜੀ ਨੇ ਦੱਸਿਆ ਕਿ ਹਰਿਤ ਕ੍ਰਾਂਤੀ ਦੀ ਗੱਲ ਹੈ, ਉਹ ਬਿਲਕੁਲ ਵਾਜਿਬ ਗੱਲ ਹੈ, ਪਰੰਤੂ ਉਹਦੇ ਨਾਲ ਨਾਲ ਇਹ ਸਾਰੀ ਪਾਲਿਸੀਜ਼ ਤੋਂ ਬਾਅਦ ਅੱਜ ਕਿਸਾਨੀ ਦਾ ਬੁਰਾ ਹਾਲ ਹੈ, ਆਤਮ ਹੱਤਿਆਵਾਂ ਹੁੰਦੀਆਂ ਨੇ, ਇਹ ਵੀ ਗੱਲ ਠੀਕ ਹੈ, ਤੇ ਬੀਜੇਪੀ ਨੇ ਜਿਸ ਤਰ੍ਹਾਂ ਦੀ ਪਾਲਿਸੀਜ਼ ਬਣਾਈਆਂ ਨੇ, ਜਿਸ ਤਰ੍ਹਾਂ ਦੇ ਕਾਨੂੰਨ ਲੈ ਕੇ ਆਈ ਹੈ, ਉਹਦੇ ਨਾਲ ਵੀ ਕਿਸਾਨਾਂ ਦਾ ਭਲਾ ਨਹੀਂ ਹੋਇਆ, ਬਲਕਿ ਜ਼ਿਆਦਾ ਮਾਰੂ ਸਾਬਿਤ ਹੋਈਆਂ ਉਹਦੀ ਪਾਲਿਸੀਜ਼। MSP ਦਾ ਪ੍ਰੋਮਿਸ ਕੀਤਾ ਸੀ ਉਹਨਾਂ ਨੇ ਕਿ MSP ਤੇ ਖਰੀਦ ਕਰਾਂਗੇ, ਮੁੜ ਕੇ ਸੁਪਰੀਮ ਕੋਰਟ 'ਚ ਐਫੀਡੇਵਿਟ ਦੇ ਤਾ ਕਿ ਨਹੀਂ ਕਰਾਂਗੇ। ਇਸ ਕਰਕੇ ਦੋ ਪਰਸਪੈਕਟਿਵ ਨੇ, ਇੱਕ ਖੇਤੀ ਨੂੰ ਉਜਾੜਨ ਵਾਲੀ ਗੱਲ ਨੂੰ ਕਹਿਣਾ ਕਿ ਖੂਨ ਦੀ ਖੇਤੀ ਹੈ, ਦੂਜੇ ਪਾਸੇ ਸੱਤਾ ਦੇ ਵਿੱਚ ਰਹਿੰਦੇ ਹੋਏ ਕਿਸੇ ਪਾਰਟੀ ਦੀ ਜਿਹੜੀ ਬਾਕੀ ਨੀਤੀਆਂ ਨੇ, ਕਮਿਊਨਲਾਈਜੇਸ਼ਨ ਦੀ ਜਿਹੜੀ ਹੈ, ਸੰਪਰਦਾਇਕਤਾ ਦੀ ਹੈ, ਜੇ ਉਹਦੀ ਗੱਲ ਕਰੀਏ ਤੇ ਇਹ ਭਾਸ਼ਾ ਸ਼ਾਇਦ ਠੀਕ ਨਾ ਹੋਵੇ, ਕਿਉਂਕਿ ਭਾਸ਼ਾ ਨਾਲ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਉਹਦੇ ਮਹੀਨ ਗੱਲ ਨਹੀਂ ਹੋ ਪਾਉਂਦੀ, ਤੇ ਇਸ ਤਰ੍ਹਾਂ ਵੇਖਾਂਗੇ ਤੇ ਸਾਰੇ ਪਾਰਟੀਆਂ ਇਹਦੇ ਵਿੱਚ ਸਾਂਝੇਦਾਰ ਜਾਂ ਉਹਨਾਂ ਦਾ ਹਿੱਸਾ ਨਿਕਲ ਆਏਗਾ। ਪਰ ਕਲੇਅਰ ਸਾਹਿਬ ਨੇ ਜਿਹੜੀ ਗੱਲ ਕਹੀ, ਮੈਨੂੰ ਇੱਕ ਗੱਲ ਕਲੇਅਰ ਸਾਹਿਬ ਦੀ ਸਮਝ ਨਹੀਂ ਆਈ। ਇਹਨਾਂ ਨੇ ਕਿਹਾ ਕਾਂਗਰਸ ਨੇ ਖੂਨ ਦੀ ਖੇਤੀ ਕੀਤੀ ਹੈ, ਇਹ ਤਾਂ ਉਹਨਾਂ ਨੇ ਬਹੁਤ ਦਾਅਵੇ ਨਾਲ ਕਿਹਾ, ਪਰ ਜਦੋਂ ਤੁਸੀਂ ਸਵਾਲ ਪੁੱਛਿਆ ਗੁਜਰਾਤ ਦਾ 2002 ਦਾ, ਤੇ ਉਹਨਾਂ ਨੇ ਕਿਹਾ ਜੇ ਕਿਸੇ ਨੇ ਕੀਤਾ। ਬਸ ਮੈਂ ਵੀਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਇਹਨਾਂ ਨੂੰ ਸ਼ੱਕ ਹੈ ਕਿ ਮੋਦੀ ਸਰਕਾਰ ਦੇ ਰਹਿੰਦੇ ਆ ਤੇ ਮੋਦੀ ਸਰਕਾਰ ਤੇ RSS BJP ਦੇ ਪ੍ਰਯਾਸਾਂ ਕਰਕੇ ਉਹਨਾਂ ਨੇ ਇਹਨੂੰ ਬਿਲਕੁਲ ਇਸ ਤਰ੍ਹਾਂ ਦਾ ਕਾਂਡ ਕੀਤਾ ਸੀ ਉੱਥੇ ਲੋਕਾਂ ਨਾਲ, ਤੇ ਇਸ ਤਰ੍ਹਾਂ ਦੇ ਦੰਗੇ ਕਰਵਾਏ ਸੀ, ਉਹਦੇ 'ਚ ਉਹਨਾਂ ਦਾ ਹੱਥ ਸੀ। ਉਦੋਂ ਦੇ ਪ੍ਰਧਾਨ ਮੰਤਰੀ ਵਾਜਪੇਈ ਨੇ ਵੀ ਕਿਹਾ ਸੀ ਕਿ ਰਾਜ ਧਰਮ ਨਿਭਾਉਣ ਮੋਦੀ ਸਾਹਿਬ ਤੇ, ਪਰ ਮੈਂ ਫਿਰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਇਸ ਮੌਕੇ ਤੇ ਗੱਲ ਕਰਨਾ ਮੰਤਰੀ ਦਾ ਉਹ ਪੂਰੇ ਮੁੱਦੇ ਤੋਂ ਭਟਕਾਉਣ ਦੀ ਕੋਸ਼ਿਸ਼ ਹੈ, ਗੱਲਾਂ ਨੂੰ ਪਾਸੇ ਲਿਜਾ ਕੇ ਇਸ ਬਹਿਸ ਦੇ ਵਿੱਚ ਪੈਣ ਦੀ ਗੱਲ ਹੈ। ਹੁਣ ਅੱਜ ਜਿਹੜੀ ਗੱਲ ਹੈ, ਇਹ ਸਾਰੀ ਗੱਲਾਂ ਬਹੁਤ ਵਾਰ ਹੋ ਚੁੱਕੀਆਂ, ਅੱਗੇ ਵੀ ਹੋਣਗੀਆਂ, ਪਰ ਅੱਜ ਜਿਹੜੀ ਕਾਨੂੰਨਾਂ ਦੀ ਗੱਲ ਹੈ ਉਹ ਗੱਲ ਹੋਣੀ ਚਾਹੀਦੀ। ਠੀਕ ਹੈ, ਮੈਂ ਵਾਪਸ ਆਊਂਗਾ। ਕਲੇਅਰ ਸਾਹਿਬ ਜਵਾਬ ਦੇਣਾ ਚਾਹੁੰਦੇ ਹੋ ਗੁਦਾਰਾ ਸਾਹਿਬ ਦਾ? ਬਿਲਕੁਲ, ਮੈਂ ਫਿਰ ਦੁਬਾਰਾ ਕਹਿਣਾ ਜੀ, ਗੁਦਾਰਾ ਸਾਹਿਬ ਗੱਲ ਨੂੰ ਦੂਸਰੇ ਪਾਸੇ ਲੈ ਕੇ, ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀ ਅੱਜ ਖੇਤੀ ਬਿੱਲਾਂ ਦੀ ਗੱਲ ਕਰੀਏ, ਕਾਂਗਰਸ ਤੋਂ ਲੈ ਕੇ ਮੈਂ ਕਿਸੇ ਨੂੰ ਗੁਦਾਰਾ ਕਾਂਡ ਦੇ ਵਿੱਚ ਵੀ ਬਰੀ ਨਹੀਂ ਕਰਦਾ। ਅਗਰ ਕਿਤੇ ਵੀ ਕੋਈ ਹਿੰਸਾ ਹੋਈ ਹੈ ਦੇਸ਼ ਦੇ ਵਿੱਚ, ਕਾਂਗਰਸ ਨੂੰ ਮੈਂ ਤਾਂ ਕਰੜੇ ਹੱਥੀ ਲੈਣਾ, ਕਿਉਂਕਿ ਉਹਨੇ ਜਿੰਨੇ ਹਮਲੇ ਕੀਤੇ ਮੇਰੇ ਪੰਜਾਬ ਤੇ ਕੀਤੇ, ਮੇਰੇ ਆਪਦੇ ਲੋਕਾਂ ਦੇ ਉੱਤੇ ਕੀਤੇ, ਔਰ ਜੇ ਦੇਸ਼ ਵਾਸੀਆਂ ਦੇ ਉੱਤੇ ਵੀ ਕੋਈ ਹਮਲਾ ਹੋਇਆ, ਕਿਤੇ ਵੀ ਹੋਇਆ, ਤਾਂ ਹਿੰਸਾ ਦੇ ਹਮੇਸ਼ਾ ਡਟ ਕੇ ਖਿਲਾਫ ਖੜੇ ਆ, ਖੜੇ ਰਵਾਂਗੇ, ਔਰ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਿੱਦਾਂ ਸੱਜਣ ਕੁਮਾਰ ਟਾਈਟਲਰ ਦੇ ਖਿਲਾਫ ਆ, ਉਦਾਂ ਹੀ ਜੇ ਕਿਤੇ ਦੇਸ਼ 'ਚ ਕਿਤੇ ਵੀ ਸਾਰੇ ਦੇਸ਼ 'ਚ ਹਿੰਸਾ ਹੋਊਗੀ, ਜਿਹੜਾ ਕਰੂਗਾ ਉਹਦੇ ਖਿਲਾਫ ਆ, ਉਹਦੀ ਦੱਬ ਕੇ ਖਿਲਾਫਤ ਕਰਾਂਗੇ। ਚਲੋ ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਜਦੋਂ ਅਸੀਂ ਜੇ ਬੋਲਦੇ ਆ, ਜਦੋਂ ਜੇ ਬੋਲਦੇ ਆ
मजबूर स्थिति में खड़ा होया देखता पिया अकाली दल आने वाले दिनों में शायद हो सकता है इस मुद्दे पर भी बोल पवे अज नहीं बोल पा रहा मैं समझदा एक छोटा ब्रेक लवेंगे ब्रेक तो वापस आवेंगे वापस आके सवाल होगा जरूर कि कानूनों में काला की है का जो पंजाब के APMC एक्ट के सवाल चुके जाते हैं उदों जवाब पंजाब के बुलारियों तो लेना पवेगा वापस आ रहा पंजाब तो केंद्र औखा क्यों किसान अंदोलन पंजाब का अंदोलन दसन पिछे केंद्र सरकार का किहड़ा एजेंडा हरदीप सिंह किंगरा वो पुछते पे है कि कानूनों में काला की है मैं सर तुहाडे तों सवाल नहीं ले रहा मैं तुहाडे तों सवाल ले रहा हरदीप सिंह किंगरा वो पंजाब सरकार के 2017 के APMC एक्ट के सवाल चुकते पे है क्यों कहिंदे उहदे विच जेल की तजवीज़ रखी हुई है तो उस सवाल के जवाब कांग्रेस को जवाब हैगा पहला सवाल दूजा सवाल यह है पंजाब ते केंद्र दे एक्ट की तुलना करके वो इस नू पोलिटिकल सेंट्रिक तो नहीं बनाना चाह रहे हरदीप सिंह किंगरा केपी देखो तोमर साहब नू यह पता होना चाहिए जो कानून की गल हुंदी है उदो जा किसी पॉलिसी की गल हुंदी है उदो सिद्धांतों का फर्क हुंदा हैगा उहदे च की हुंदा ते कोई कार थोड़ी है वी दसो किहड़ा नुक्स है यह कोई कंप्यूटर भी नुक्स दसो इहदे च किहड़ा चलदा नहीं गा इत्थे सिद्धांतों का नुक्स है प्रक्रिया का नुक्स है जिन्हां वास्ते कानून बनाया सी उहनां नूं इह कानून मंजूर नहीं है यह नुक्स है इस कानून दे विच देखो कानून नूं बनाउण दा जिहड़ी प्रक्रिया सी उह एड्डी माड़ी सी किंगरा साहब उह ठीक है सारीआं गल्लां तुहाडीआं किंगरा साहब ठीक है किंगरा साहब सवाल यह है बड़ा सधारण है APMC एक्ट दे तहत पंजाब विच की जेल की तजवीज़ हैगी है सीधा जवाब दो सर देखो देखो इस तरह होंगे जिहड़ा जिहड़ी अमेंडमेंट हैगी है पर KP देखो इस तरह होंगे है जे फर्ज कर लो केंद्र सरकार यह कहती है कि कांग्रेस ने आपके वेले जिहड़ा कानून पास किया सी ते वह गलत सी ते फिर भले मानसो तुसी वह गलती क्यों रिपीट करी जाने हो तुसी तां वह गलती ना करो तो जे जे फर्ज कर लो किसी पार्टी ने तुसी यह कहने हो कि गलती की है तो फिर क्यों करी जाने हो नहीं मेरा सवाल तो हो रहा किंगरा साहब मैंने यूं लगता कि तुहाडियां नीतियां नूं फॉलो करते पे आ तुहानूं यूं लगता आत्मनिर्भर किया हुण केंद्रीय खेतरी मंत्री कहता कि देश आत्मनिर्भर है ओ भाई थोड़ा रोल की है देश नूं आत्मनिर्भर करन च खुराक आत्मनिर्भर करन दे विच BJP का की रोल है एक कदे कोई मैनू BJP का नेता दसे जां प्रधानमंत्री साहब दसण जां तोमर साहब दसण देश नूं खाद दे विच रोटी दे विच आत्मनिर्भर करन दे विच BJP का रोल है कोई जे हैगा तां मैनू दसण मैं भी पढ़ना चाहूंगा ठीक ठीक है आशीष सिंह क्लियर खेतीबाड़ी मंत्री नरेंद्र तोमर यह गल कहते हैं कि इकली स्टेट का मसला उदो हंगामा भी हो गया राज्यसभा दे विच जदों उन्होंने यह गल कही है अर्शदीप क्लेयर पंजाब नूं वो सेंट्रलाइज क्यों करना चाह रहे हैं पंजाब नूं फोकस क्यों करना चाह रहे सर कोई तो वजह होगी अकाली दल नूं तां पता होगा अकाली दल तां नाल रहा उन्हां दे तुहानूं तां पता होगा सर भी वो पंजाब नूं टारगेट क्यों करते वार वार कल्ला पंजाब क्यों कहिंदे आ मैं KP इस गल नूं इस तरीके रखदा कि यह भी एक बहुत वड्डा वहम आ कि कल्ला पंजाब है और यह गल स्टार्टिंग दे विच भी कही गई और मैं हर वह बयान की कड़ी निंदा करदा जिन्हें खालिस्तानियों का वक्खवादी इह जिहे तगमे दित्ते पंजाब दे पर इहनूं तां कहा जांदा क्योंकि अंदोलन ने मास रूप पंजाब दे विच्चों लिया सब तो पहला जे आवाज उठी तां पंजाब दे विच्चों उठी फिर पंजाब दे नाल हरियाणा जुड़िया फिर यह कुनबा वड्डा हुंदा गया पर बूटा इस अंदोलन का पंजाब दे विच लग्या और उही जिहड़ा बूटा अज वड्डा होकर दरख्त बन गया BJP लई एडा वड्डा चिंता का विषय इसलिए वह ज्यादा ब्लेम उस धरती नूं करदे ने जिथे वह बूटा लग्या जिथों बूटा वड्डा होकर दरख्त बनया सो सुभाविक है कि अज वह पंजाब दे ते ज्यादा निशाना साधदे ने पर हुण अगर अज भी BJP ते तोमर साहब यह महसूस करते हैं कि कल्ला एक स्टेट की गल है तो मैनू लगता कि यह तो बचकाना स्टेटमेंट कोई होर नहीं हो सकती क्योंकि सारे भारत का किसान दिल्ली बैठा है तो हले भी मोदी सरकार नहीं समझण नूं तैयार तो या तो फिर वह बचकाना गल्लां कर रहे हैं या फिर वह बिल्कुल ही आपां कह दईए कि समझ ही है नहीं गी या बेसमझ मंत्री ने बेसमझ सरकार है उन्होंने मुजफ्फरनगर शामली कंडेला शायद ये तस्वीर नहीं देखिया जो गुमराह आपने सवाल यह भी हैगा क्लीयर साहब सर सवाल यह है कि पंजाब नूं इस तरीके ना फोकस करके पोलराइजेशन तो नहीं की जा रही कोई ध्रुवीकरण तो नहीं किया जा रहा अकाली दल नूं की लगता KP देखो कोशिशां हमेशा चलदियां रहिंदियां ने कदे भी कोई मूवमेंट खड़ी हुंदी है एजेंसियां दे ध्यान इधर नूं रहिंदे ने पर मैं अज ये गल मानदा कि यह अंदोलन हुण कोशिशां तो बहुत उपर जा चुके है
26 ਦੀ ਜਿੱਡੀ ਵੱਡੀ ਸੱਟ ਕੇਂਦਰ ਸਰਕਾਰ ਨੇ ਮਾਰੀ ਸੀ ਉਸ ਤੋਂ ਬਾਅਦ ਇਹ ਮੈਨੂੰ ਲੱਗਦਾ 100 ਗੁਣਾ ਵੱਡਾ ਹੋਇਆ ਤਾਂ ਹੁਣ ਇਹ ਅੰਦੋਲਨ ਐਸੀਆਂ ਸਾਜ਼ਿਸ਼ਾਂ ਦਾ ਸ਼ਿਕਾਰ ਨਹੀਂ ਹੋਊਗਾ। ਹਾਂ ਕਿੰਗਰਾ ਸਾਹਿਬ, ਤੁਸੀਂ ਮੇਰੇ ਖਿਆਲ ਇਕੱਲੇ ਪੰਜਾਬ ਵਾਲੇ ਫੋਕਸ ਤੇ ਕੁਝ ਬੋਲਣਾ ਚਾਹ ਰਹੇ ਸੀ। ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਨਾ ਤਾਂ ਕੋਈ ਸੌਣ ਦੇ ਵਿੱਚ ਅੰਨਾ ਹੁੰਦਾ ਤੇ ਨਾ ਅੰਨੇ ਹੋਣ ਵਾਲੇ ਨੂੰ ਹਰਾ ਹਰਾ ਦਿਸਦਾ ਹੈ। ਕੇਂਦਰ ਨੂੰ ਹਮੇਸ਼ਾ ਪੰਜਾਬ ਇਸ ਕਰਕੇ ਦਿਸਦਾ ਹੈ ਕਿ ਚਾਹੇ ਬੀਜੇਪੀ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲੇ, ਉਹ ਇੰਡੀਪੈਂਡੈਂਟਲੀ ਆਪਦੀ ਸਰਕਾਰ ਕਦੇ ਵੀ ਪੰਜਾਬ 'ਚ ਨਹੀਂ ਬਣਾ ਸਕਦੀ। ਉਹਨਾਂ ਦੀਆਂ ਅੱਖਾਂ 'ਚ ਚੁੱਭਦਾ ਹੈ ਜਿਹੜਾ ਉਹਨਾਂ ਨੇ ਦੇਸ਼ ਨੂੰ ਵੰਡਿਆ ਧਰਮ ਦੇ ਉੱਤੇ, ਉਹ ਪੰਜਾਬ ਨੂੰ ਵੰਡ ਨਹੀਂ ਸਕੇ ਧਰਮ ਦੇ ਉੱਤੇ। ਅਕਾਲੀ ਦਲ ਦੀ ਸਪੋਰਟ ਤੋਂ ਬਿਨਾਂ ਜੇ ਕਦੇ ਵੀ ਬੀਜੇਪੀ ਪੰਜਾਬ ਦੇ ਵਿੱਚ ਸਰਕਾਰ ਬਣਾ ਗਈ ਤਾਂ ਮੈਂ ਸਿਆਸਤ ਛੱਡ ਦਿਆਂਗਾ। ਠੀਕ ਹੈ ਕਿੰਗਰਾ, ਇਸ ਕਰਕੇ ਉਹਨਾਂ ਨੂੰ ਪੰਜਾਬ ਚੁੱਭਦਾ ਅੱਖਾਂ 'ਚ ਕਿ ਇਹ ਕਿਹੋ ਜਿਹਾ ਸੂਬਾ ਹੈ ਜਿੱਥੇ ਅਸੀਂ ਸਰਕਾਰ 'ਚ ਵੀ ਭਾਈਵਾਲ ਨਹੀਂ ਬਣ ਸਕਦੇ ਤੇ ਆਪਦੀ ਸਰਕਾਰ ਤਾਂ ਬਣਾਉਣੀ ਇੱਕ ਪਾਸੇ ਰਹੀ। ਠੀਕ, ਅਕਾਲੀਆਂ ਨੇ ਵੀ ਛੇੜਤਾ ਉਹਨਾਂ ਦਾ ਪੰਡਾ। ਠੀਕ ਹੈ ਅਰਜੀਤ ਬੁਦਾਰਾ, ਸਰ ਖੇਤੀ ਮੰਤਰੀ ਜਦੋਂ ਇਹ ਸਾਰਾ ਸੰਬੋਧਨ ਕਰ ਰਹੇ ਸੀਗੇ ਉਦੋਂ ਉਹਨਾਂ ਨੇ ਇੱਕ ਬੜੀ ਮਹੱਤਵਪੂਰਨ ਗੱਲ ਕਹੀ ਹੈ ਕਿ ਕੋਈ ਕਮੀ ਨਹੀਂ ਦੱਸ ਸਕਿਆ, ਕਿਸਾਨ ਲੀਡਰ ਵੀ ਨਹੀਂ ਦੱਸ ਸਕੇ। ਕਿਸਾਨ ਲੀਡਰ 11 ਮੀਟਿੰਗਾਂ ਦੇ ਵਿਚਾਲੇ ਜਦੋਂ ਬਾਹਰ ਆਉਂਦੇ ਸੀ ਵੱਡੀ ਵੱਡੀ ਗੱਲ ਆ ਕੇ ਕਹਿੰਦੇ ਸੀ ਅਸੀਂ ਆਹ ਕਰਤਾ, ਅਸੀਂ ਕੋਰਨਰ ਕਰਤਾ, ਖੇਤੀਬਾੜੀ ਮੰਤਰੀ ਨੂੰ ਜਵਾਬ ਨਹੀਂ ਆਇਆ। ਗੁਰਦਾਰਾ ਸਾਹਿਬ ਉਹ ਕਹਿੰਦੇ ਆ ਕਾਨੂੰਨ 'ਚ ਕਾਲਾ ਹੈ ਕਿ ਇਹ ਦੱਸ ਤਾਂ ਦਿਓ। ਸਰ ਬੜੀ ਸ਼ਰਮ ਦੀ ਗੱਲ ਹੈ ਕਿ ਦੇਸ਼ ਦਾ ਕ੍ਰਿਸ਼ੀ ਮੰਤਰੀ ਸੰਸਦ ਦੇ ਵਿੱਚ ਇਸ ਤਰ੍ਹਾਂ ਦੇ ਝੂਠ ਬੋਲਦਾ ਹੈ। ਜੇ ਕਿਸਾਨ ਲੀਡਰਸ਼ਿਪ ਉਹਨਾਂ ਨੂੰ ਕੁਝ ਨਹੀਂ ਦੱਸ ਸਕੀ ਸੀ ਤੇ ਜਿਹੜੇ ਕਾਨੂੰਨ ਉਹਨਾਂ ਨੇ ਜਲਦਬਾਜ਼ੀ 'ਚ ਪਾਸ ਕੀਤੇ ਸੀ ਰਾਜ ਸਭਾ ਦੇ ਵਿੱਚ ਮੰਗ ਹੋਣ ਤੋਂ ਬਾਅਦ ਵੀ ਸਿਲੈਕਸ਼ਨ ਕਮੇਟੀ ਤੇ ਪਾਰਲੀਮੈਂਟਰੀ ਕਮੇਟੀ ਵਗੈਰਾ ਨੂੰ ਨਹੀਂ ਭੇਜਿਆ ਗਿਆ ਸੀ, ਉਹਨਾਂ ਕਾਨੂੰਨਾਂ ਦੇ ਵਿੱਚ ਸੰਸ਼ੋਧਨ ਕਰਨ ਨੂੰ ਕਿਉਂ ਤਿਆਰ ਹੋਏ ਸੀ? ਇੱਕ ਗੱਲ। ਦੂਜਾ, ਸਰ ਉਹਨਾਂ ਦਾ ਜਵਾਬ ਉਹਨਾਂ ਨੇ ਦਿੱਤਾ, ਗੁਰਦਾਰਾ ਸਾਹਿਬ ਉਹਨਾਂ ਨੇ ਉਹਦਾ ਜਵਾਬ ਦਿੱਤਾ। ਉਹ ਕਹਿੰਦੇ ਦਾ ਮਤਲਬ ਇਹ ਨਹੀਂ ਗਾ ਵੀ ਸੋਧਾਂ ਲਈ ਅਸੀਂ ਮੰਨ ਗਏ ਤੇ ਕਾਨੂੰਨ 'ਚ ਕਮੀ ਹੈ। ਦੇਖੋ, ਸੋਧਾਂ ਇਸ ਕਰਕੇ ਮੰਨੇ ਕਿ ਉਹਨਾਂ ਨੇ ਉੱਥੋਂ ਤੱਕ ਤਾਂ ਮੰਨ ਲਿਆ ਕਿ ਇਹ ਕਮੀ ਤਾਂ ਹੀ ਠੀਕ ਕਰਦੇ ਹੋ ਨਾ ਤੁਸੀਂ। ਜਦੋਂ ਤੁਸੀਂ ਤੁਹਾਡੇ ਚੈਨਲ ਤੇ ਬੈਠਦੇ ਹੋ ਤੁਸੀਂ ਕਹਿੰਦੇ ਹੋ ਕੈਮਰਾ ਥੋੜਾ ਇਸ ਤਰ੍ਹਾਂ ਕਰ ਲਓ, ਥੋੜਾ ਇਸ ਤਰ੍ਹਾਂ ਕਰ ਲਓ, ਕਿਸੇ ਨੂੰ ਕਿਉਂ ਕਹਿੰਦੇ ਹੋ? ਜੋ ਠੀਕ ਹੈ ਤੇ ਫਿਰ ਤਾਂ ਨਹੀਂ ਕਹਿੰਦੇ, ਜੇ ਕੋਈ ਗੜਬੜ ਹੁੰਦੀ ਹੈ ਤਾਂ ਹੀ ਕਹਿੰਦੇ ਹੋ ਨਾ ਜੀ। ਅਦਰਵਾਈਜ਼ ਤਾਂ ਫਿਰ ਜੇ ਇਹ ਗੱਲ ਹੈ ਕਿ ਕੋਈ ਗੜਬੜ ਵੀ ਹੈ ਨਹੀਂ ਸੀ ਕਾਨੂੰਨਾਂ 'ਚ, ਫਿਰ ਵੀ ਸੰਸ਼ੋਧਨ ਉਹਨਾਂ ਨੂੰ ਸਰਕਾਰ ਮੰਨ ਰਹੀ ਸੀ ਤੇ ਫਿਰ ਤਾਂ ਸਰਕਾਰ ਦੀ ਲਾਪਰਵਾਹੀ ਕਹੀਏ, ਸਰਕਾਰ ਦੀ ਗੰਭੀਰਤਾ ਕਹੀਏ, ਕੀ ਕਹੀਏ ਇਹਨੂੰ? ਇਹ ਬਹੁਤ ਚਿੰਤਾ ਦੀ ਗੱਲ ਹੈ ਜੇ ਸਰਕਾਰ ਇਸ ਤਰ੍ਹਾਂ ਦੀ ਗੰਭੀਰ ਹੈਗੀ ਤਾਂ। ਦੂਜੀ ਗੱਲ, ਸਰਕਾਰ ਨੇ ਤਾਂ ਇਹ ਵੀ ਕਿਹਾ ਕਿ ਅਸੀਂ ਕਮੇਟੀ ਬਣਾ ਦਿੰਦੇ ਹਾਂ ਤੇ ਅਸੀਂ ਇਹਨੂੰ ਸਸਪੈਂਡ ਵੀ ਕਰ ਦਿੰਦੇ ਹਾਂ। ਫਿਰ ਜੇ ਇਹਦੇ ਵਿੱਚ ਕੋਈ ਗੜਬੜ ਨਹੀਂ ਸੀ ਤੇ ਇਹ ਕਿਉਂ ਕਿਹਾ? ਹੁਣ ਅਗਲੀ ਗੱਲ, ਫਿਰ ਕਾਲਾ ਹੈ ਕਾਲਾ ਇਹ ਕਿ ਇਹਦਾ ਤਿੰਨੇ ਕਾਨੂੰਨਾਂ ਦਾ ਪੂਰਾ ਡਿਜ਼ਾਈਨ ਜਿਹੜਾ ਹੈ ਉਹ ਪੂਰੀ ਖੇਤੀ ਕਿਸਾਨੀ ਨੂੰ ਕਾਰਪੋਰੇਟ ਦੇ ਹੱਥਾਂ 'ਚ ਸੌਂਪਣਦਾ ਹੈ। ਜਿਹੜਾ ਐਸੈਂਸ਼ੀਅਲ ਕਮੋਡਿਟੀਜ਼ ਐਕਟ ਦੇ ਵਿੱਚ ਅਮੈਂਡਮੈਂਟ ਕਰਕੇ ਤੁਸੀਂ ਕਿਸੇ ਵੀ ਵਪਾਰੀ ਨੂੰ ਜਿੰਨਾ ਮਰਜ਼ੀ ਵੱਡਾ ਸਟਾਕ ਇਕੱਠਾ ਕਰਕੇ ਰੱਖਣ ਦੀ ਛੂਟ ਦਿੱਤੀ ਹੈ, ਜਿਹਦੇ ਰਾਹੀਂ ਜਦੋਂ ਕਿਸਾਨ ਦੀ ਫਸਲ ਮਾਰਕੀਟ 'ਚ ਆਣੀ ਹੈ ਉਦੋਂ ਰੇਟ ਮਾਰਕੀਟ 'ਚ ਗਿਰਾ ਦਿੱਤੇ ਜਾਣਗੇ ਤੇ ਉਸ ਸਸਤੇ ਰੇਟ ਦੇ ਵਿੱਚ ਫਸਲਾਂ ਇਕੱਠੀ ਕਰਕੇ ਉਸ ਤੋਂ ਜਦੋਂ ਕੰਜ਼ੂਮਰ ਕੋਲ ਜਾਣੀ ਹੈ ਉਦੋਂ ਰੇਟ ਵਧਾ ਦਿੱਤੇ ਜਾਣਗੇ। ਇਹ ਇਸ ਤੋਂ ਵੱਡਾ ਹੋਰ ਕੀ ਕਾਲਾ ਹੋ ਸਕਦਾ? ਜੇ ਕਾਲਾ ਕੋਟ ਐਂਡ ਕੋਟ, ਜੇ ਕਾਲੇ ਨੂੰ ਹੀ ਆਪਾਂ ਮੰਨਦੇ ਹਾਂ ਕਿ ਕਾਲਾ ਹੀ ਖਰਾਬ ਹੈ, ਉਹ ਅੱਡ ਗੱਲ ਹੈ ਕਿ ਇਹਨੂੰ ਕਿਵੇਂ ਵੇਖੀਏ। ਨੈਕਸਟ ਗੱਲ, ਉੱਥੇ ਇਹ ਸਵਾਲ ਵੀ ਉੱਠਿਆ ਸੀ ਕਿ ਹਰਿਆਣੇ ਦੇ 2007 ਦੇ ਰੂਲਸ ਦੀ ਉਹਨਾਂ ਨੇ ਗੱਲ ਕੀਤੀ ਜਿਹਦੇ ਵਿੱਚ ਕੰਟਰੈਕਟ ਫਾਰਮਿੰਗ ਦੀ ਗੱਲ ਹੈ। ਉਹ 2007 ਦੇ ਰੂਲ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ। ਹੁੱਡਾ ਕਮੇਟੀ ਦਾ ਜ਼ਿਕਰ ਕੀਤਾ ਸੀ ਉਹਨਾਂ ਨੇ, ਹੁੱਡਾ ਕਮੇਟੀ ਦਾ। ਸਰ, ਹੁੱਡਾ ਕਮੇਟੀ ਦਾ ਜ਼ਿਕਰ ਉਹਨਾਂ ਨੇ ਕੀਤਾ, ਉਹਨਾਂ ਨੇ ਰੂਲਸ ਦਾ ਵੀ ਜ਼ਿਕਰ ਕੀਤਾ। ਜੀ, ਹੁੱਡਾ ਕਮੇਟੀ ਦਾ ਉਹਨਾਂ ਨੇ ਕਿਹਾ ਇਹ ਰੂਲ ਜਿਹੜੇ ਐਕਟ ਬਣੇ ਨੇ ਇਹਨਾਂ ਦੀ ਬੈਕਗ੍ਰਾਉਂਡ ਦੇ ਵਿੱਚ ਹੁੱਡਾ ਸਾਹਿਬ ਦਾ ਵੀ ਰੋਲ ਹੈਗਾ, ਉਹਨਾਂ ਨੇ ਰਿਪੋਰਟ ਦਿੱਤੀ ਸੀ ਉਹ ਹੈ। ਪਰ ਰੂਲਸ ਜਿਹੜੇ 2007 ਦੇ ਹਰਿਆਣਾ ਦੇ ਵਿੱਚ ਹੈਗੇ ਉਹ ਕਹਿੰਦੇ ਨੇ ਕੋਈ ਐਗਰੀਮੈਂਟ ਜਦੋਂ ਕਿਸਾਨ ਦਾ ਕਿਸੇ ਸਪੌਂਸਰ ਨਾਲ ਹੋਏਗਾ ਉਹਦੇ ਵਿੱਚ ਐਗਰੀਡ ਰੇਟ ਜਿਹੜਾ ਹੋਏਗਾ ਫਸਲ ਦਾ ਉਹ ਪਿਛਲੇ ਸਾਲ ਦੀ MSP ਤੋਂ ਥੱਲੇ ਨਹੀਂ ਹੋਏਗਾ। ਇਹ 2007 ਦੇ ਰੂਲ ਦੇ ਵਿੱਚ ਲਿਖਿਆ ਹੋਇਆ। ਜੇ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਰੂਲ ਇੱਥੇ ਇਸੇ ਡਿਬੇਟ 'ਚ ਹੁਣੇ ਪੜ੍ਹ ਕੇ ਵੀ ਦਿਖਾ ਦੂੰਗਾ। ਇਸੇ ਤਰ੍ਹਾਂ ਜੇ ਪੰਜਾਬ ਦੀ ਗੱਲ ਵੀ ਕਰੀਏ, ਉਹਨਾਂ ਨੇ ਕਿਹਾ ਪੰਜਾਬ ਦੇ ਐਗਰੀਮੈਂਟ ਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਹੈ। ਪਰ ਸਜ਼ਾ ਦਾ ਪ੍ਰਾਵਧਾਨ ਕਿਹੜੇ ਪ੍ਰੋਵੀਜ਼ਨ ਦੇ ਵਿੱਚ ਹੈ, ਕਿਸ ਸੰਬੰਧ ਵਿੱਚ ਹੈ, ਇਹ ਵੀ ਵੇਖਣਾ ਚਾਹੀਦਾ। ਫਿਰ ਅਸਲ ਦੇ ਵਿੱਚ ਗੱਲ ਕੀ ਹੈ KP ਜੀ, ਜਦੋਂ ਡੈਮੋਕ੍ਰੇਸੀ ਦੀ ਆਪਾਂ ਗੱਲ ਕਰਦੇ ਹਾਂ, ਡੈਮੋਕ੍ਰੈਟਿਕ ਅੰਦੋਲਨਾਂ ਦੀ ਗੱਲ ਕਰਦੇ ਹਾਂ, ਜੇ ਉਹਨਾਂ ਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਦੇ ਵਿੱਚ, ਹਰਿਆਣਾ ਦੇ ਕਾਨੂੰਨ ਦੇ ਵਿੱਚ ਬਹੁਤ ਗੜਬੜੀਆਂ ਨੇ, ਕਿਸਾਨਾਂ ਦੇ ਵਿਪਰੀਤ ਹੈ, ਤੇ ਜਿਵੇਂ ਕਿਸਾਨ ਜਥੇਬੰਦੀਆਂ ਨੇ ਲਾਮਬੰਦੀ ਕੀਤੀ, ਲੋਕਾਂ ਨੂੰ ਮੋਬਿਲਾਈਜ਼ ਕੀਤਾ, ਲੋਕਾਂ ਦੀ ਚੇਤਨਾ ਜਾਗਰਿਤ ਕੀਤੀ, ਉਹ ਵੀ ਚੇਤਨਾ ਜਾਗਰਿਤ ਕਰ ਦੇਣ ਤੇ ਇਸ ਤਰ੍ਹਾਂ ਦੇ ਕਾਨੂੰਨ ਨੂੰ ਖਤਮ ਕਰਵਾ ਦੇਣ। ਉਹ ਵੀ ਹਰਿਆਣਾ ਸਰਕਾਰ, ਪੰਜਾਬ ਹਰਿਆਣਾ ਦੀ ਉਹਨਾਂ ਦੀ ਸਰਕਾਰ ਹੈ, ਪੰਜਾਬ ਸਰਕਾਰ ਦੇ ਵਿੱਚ ਵੀ ਦਬਾਅ ਪਾਉਣ, ਲੋਕਾਂ ਨੂੰ ਇਕੱਠਾ ਕਰਨ ਤੇ ਕਿ ਪ੍ਰੋਵੀਜ਼ਨ ਹਟਾਓ। ਇੱਕ ਗੱਲ, ਦੂਜਾ ਬੇਸਿਕ ਸਵਾਲ ਜਿਹੜਾ ਹੈ, ਜਦੋਂ ਤੁਸੀਂ MSP ਥੱਲੇ ਐਗਰੀਮੈਂਟ ਕਰਦੇ ਹੋ ਤੇ ਫਿਰ ਇਹ ਕਹਿੰਦੇ ਹੋ ਕਿ ਜਦੋਂ ਮਰਜ਼ੀ ਹੱਥ ਖਿੱਚ ਲੇਗਾ ਉਹ, ਤੇ ਉਹਦੇ ਵਾਸਤੇ ਤੁਸੀਂ ਵਿਵਸਥਾ ਹੀ ਨਹੀਂ ਕਰਦੇ। ਤੁਸੀਂ ਉਹਨਾਂ ਨੇ ਕਿਹਾ ਵੀ ਕੋਈ ਗੜਬੜ ਨਹੀਂ ਸੀ, ਪ੍ਰੋਵੀਜ਼ਨ ਇਹ ਹੈਗਾ ਕਿ ਜਿਹੜਾ ਐਗਰੀਮੈਂਟ ਕਰੇਗਾ ਉਹ ਸਿੰਪਲ ਆਧਾਰ ਕਾਰਡ ਦੇ ਨਾਲ
ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਰਜਿਸਟ੍ਰੇਸ਼ਨ ਦਾ ਅਧਿਕਾਰ ਦੇ ਦਿੰਦੇ ਹਾਂ ਸਟੇਟਸ ਨੂੰ। ਇਹ ਜੇ ਕਾਲੇ ਕਾਨੂੰਨ ਨਹੀਂ ਗਾ, ਇਹ ਪ੍ਰੋਵੀਜ਼ਨ ਬਹੁਤ ਖਤਰਨਾਕ ਨੇ ਕਿਸਾਨਾਂ ਵਾਸਤੇ ਤੇ ਹੋਰ ਕੀ ਹੈ। ਇਸ ਕਰਕੇ ਸਿੰਪਲ ਇਹ ਕਹਿ ਦੇਣ ਨਾਲ ਕਿ ਵੀ ਕੁਛ ਨਹੀਂ ਫਰਕ ਪੈਣਾ, ਮੈਂ ਤੁਹਾਨੂੰ ਇੰਟਰਸਟਿੰਗ ਗੱਲ ਹੋਰ ਦੇਣਾ ਦੱਸ ਦੇਣਾ। ਮੰਤਰੀ ਜੀ ਨੇ ਸੰਸਦ ਦੇ ਵਿੱਚ ਕਿਹਾ ਕਿ ਵਿਪਕਸ਼ ਤੇ ਕਿਸਾਨ ਅੰਦੋਲਨ ਨੇ ਕਹਿੰਦੇ ਨੇ ਕਿ ਕੇਂਦਰ ਦੇ ਸਰਕਾਰ ਦੇ ਵਿੱਚ ਜਿਹੜਾ ਟ੍ਰੇਡ ਏਰੀਆ ਉਹਦੇ ਜਿਹੜੀ ਖਰੀਦਦਾਰੀ ਹੋਏਗੀ ਉੱਥੇ ਟੈਕਸ ਨਹੀਂ ਲੱਗੇਗਾ। ਉਹਨਾਂ ਨੇ ਕਿਹਾ ਅਸੀਂ ਕਹਿੰਦੇ ਟੈਕਸ ਨਹੀਂ ਲਾਣਾ, ਰਾਜ ਸਰਕਾਰਾਂ ਕਹਿੰਦੀਆਂ ਨੇ ਟੈਕਸ ਲੱਗੇਗਾ। ਇਸ ਕਰਕੇ ਕਿਸਾਨਾਂ ਨੂੰ ਕੀ ਕਰਨਾ ਚਾਹੀਦਾ, ਟੈਕਸ ਦੇ ਖਿਲਾਫ ਬੋਲਣ ਜਾ ਕੇ ਉੱਥੇ? ਮੰਤਰੀ ਜੀ ਭੁੱਲ ਗਏ, ਸ਼ਾਇਦ ਭੁੱਲ ਨਹੀਂ ਗਏ, ਇੰਨਾ ਝੂਠ ਬੋਲਦੇ ਨੇ ਪਤਾ ਹੋਣ ਤੋਂ ਬਾਅਦ ਵੀ ਕਿ ਜਿਹੜਾ ਟੈਕਸ ਲੱਗਦਾ ਉਹ ਵਪਾਰੀ ਨੂੰ ਲੱਗਦਾ, ਕਿਸਾਨ ਨੂੰ ਨਹੀਂ ਲੱਗਦਾ ਜ਼ਿਆਦਾ ਵੱਡਾ ਹਿੱਸਾ। ਇੱਕ ਗੱਲ, ਦੂਜੀ ਗੱਲ, ਇਹੀ ਇੱਕ ਸਬੂਤ ਹੈ ਕਿ ਮੰਡੀ ਵਿਵਸਥਾ ਨੂੰ ਖਤਮ ਕਰਨ ਦੀ ਜਿਹੜੀ ਪਲੈਨਿੰਗ ਹੈ, ਜਿਹੜੀ ਪੂਰੀ ਯੋਜਨਾ ਹੈ, ਉਹ ਇਸੇ ਗੱਲ ਦੇ ਵਿੱਚ ਛੁਪੀ ਹੋਈ ਹੈ। ਜਦੋਂ ਟੈਕਸ ਖਤਮ ਹੋ ਗਏ ਤੇ ਫਿਰ ਮੰਡੀ ਵਿਵਸਥਾ ਨੇ ਟਿਕਣਾ ਕਾਹਦੇ ਸਾਰੇ ਹੈ? ਉਹਦੀ ਜਿਹੜਾ ਉਹਦਾ ਪੂਰਾ ਰੈਵਨਿਊ ਉੱਥੋਂ ਆਉਂਦਾ ਹੈ, ਪਿੰਡਾਂ ਦੀ ਸੜਕਾਂ ਤੋਂ ਲੈ ਕੇ ਕਿਸਾਨਾਂ ਵਾਸਤੇ ਸੁਵਿਧਾਵਾਂ ਉੱਥੋਂ ਮਿਲਦੀਆਂ ਨੇ। ਤੇ ਇਹੀ ਤਾਂ ਆਰੋਪ ਹੈ ਕਿਸਾਨ ਯੂਨੀਅਨਸ ਦਾ, ਕਿਸਾਨ ਮੂਵਮੈਂਟ ਦਾ, ਕਿ ਤੁਸੀਂ ਇਸ ਟ੍ਰੇਡ ਏਰੀਆ ਦੇ ਵਿੱਚ ਖਰੀਦ ਕਰਵਾ ਕੇ, ਚਾਹੇ ਕੰਟਰੈਕਟ ਜਾਂ ਬਿਨਾਂ ਕੰਟਰੈਕਟ, ਧੀਰੇ ਇੱਕ ਵਾਰ ਇੱਥੇ ਮਹਿੰਗਾ ਵਿਕੇਗਾ, ਬਾਅਦ ਦੇ ਵਿੱਚ ਇੱਥੇ ਸਸਤਾ ਕਰ ਦਿਓਗੇ ਤੇ ਮੋਰਓਵਰ ਇੱਥੇ ਟੈਕਸ ਨਹੀਂ ਲੱਗਣਾ, ਇਸ ਕਰਕੇ ਰੇਟ ਇੱਥੇ ਜ਼ਿਆਦਾ ਮਿਲ ਸਕੇਗਾ ਤੇ ਮੰਡੀ ਵਿਵਸਥਾ ਖਤਮ ਕਰ ਦਿਓਗੇ। ਉਹਨਾਂ ਦੀ ਸਟੇਟਮੈਂਟ ਹੀ ਇਹਨੂੰ ਸਾਬਿਤ ਕਰਦੀ ਹੈ ਕਿ ਮੰਡੀ ਵਿਵਸਥਾ ਨੂੰ ਇਸ ਤਰ੍ਹਾਂ ਖਤਮ ਕਰਨ ਦੀ ਉਹਨਾਂ ਦੀ ਯੋਜਨਾ ਹੈ। ਇਸ ਤੋਂ ਵੱਧ ਜੇ ਉਹਨਾਂ ਨੂੰ ਕਾਲਾ ਪੀਲਾ ਕੋਈ ਵੇਖਣਾ ਹੈ ਤੇ ਫਿਰ ਪਤਾ ਨਹੀਂ ਕਿਹੜੀ ਨਜ਼ਰ ਨਾਲ ਵੇਖਿਆ ਜਾਣਾ ਹੈ। ਚਲੋ, ਇੱਕ ਉਹ ਛੋਟਾ ਬ੍ਰੇਕ ਲਵਾਂਗੇ। ਮੈਨੂੰ ਲੱਗਦਾ ਤੋਮਰ ਸਾਹਿਬ ਨੂੰ ਜੇ ਕਾਨੂੰਨਾਂ ਦੇ ਵਿੱਚ ਕਾਲਾ ਨਹੀਂ ਸਮਝ ਆ ਰਿਹਾ ਤਾਂ ਮਿਸਟਰ ਗੁਦਾਰਾ ਦਾ ਇੱਕ ਕਲਿੱਪ ਸੁਣ ਲੈਣ, ਮੈਨੂੰ ਲੱਗਦਾ ਕਾਲਾ ਪੀਲਾ ਸਭ ਸਮਝਾਤਾ ਉਹਨਾਂ ਨੇ। ਇੱਕ ਛੋਟਾ ਬ੍ਰੇਕ ਲਵਾਂਗੇ, ਫਿਰ ਤੋਂ ਵਾਪਸ ਆਵਾਂਗੇ। ਸਵਾਲ ਇਹ ਵੀ ਬੜਾ ਮਹੱਤਵਪੂਰਨ ਹੈ, ਗਲੋਬਲੀ ਸਪੋਰਟ ਹੈ ਜਿਹੜੀ ਇਸ ਅੰਦੋਲਨ ਨੂੰ ਮਿਲੀ ਹੈ, ਕਿਤੇ ਉਸ ਕਰਕੇ ਪੰਜਾਬ ਤੋਂ ਕੇਂਦਰ ਔਖਾ ਤਾਂ ਨਹੀਂ? ਵਾਪਸ ਆ ਰਹੇ ਕਿਸਾਨ ਅੰਦੋਲਨ ਨੂੰ ਪੰਜਾਬ ਦਾ ਅੰਦੋਲਨ ਦੱਸਣ ਪਿੱਛੇ ਕੇਂਦਰ ਸਰਕਾਰ ਦਾ ਕਿਹੜਾ ਏਜੰਡਾ? ਰਾਜੀਵ ਗੁਦਾਰਾ ਸਾਹਿਬ, ਤੁਸੀਂ ਇੱਕ ਸਵਾਲ ਦਾ ਮੈਨੂੰ ਜਵਾਬ ਦੇ ਸਕਦੇ ਹੋ ਸਰ, ਇਹ ਗਲੋਬਲੀ ਸਪੋਰਟ ਜਦੋਂ ਮਿਲਦੀ ਹੈ ਇਸ ਅੰਦੋਲਨ ਨੂੰ ਤੇ ਸਰ ਬਹੁਤ ਜਾਣੇ ਭੜਕਦੇ ਆ, ਉਸ ਤੋਂ ਪਹਿਲਾਂ ਕਿਸਾਨ ਅੰਦੋਲਨ ਬਾਰੇ ਕਿਸੇ ਸੈਲੀਬ੍ਰਿਟੀ ਨੇ ਉਸ ਤਰੀਕੇ ਨਾਲ ਗੱਲ ਨਹੀਂ ਕੀਤੀ, ਕਿਸੇ ਨੇ ਟਵੀਟ ਤੱਕ ਨਹੀਂ ਕੀਤਾ, ਬਹੁਤ ਸਾਰੇ ਇਲਜ਼ਾਮ ਲੱਗਦੇ ਪਏ ਆ। ਮੇਰਾ ਸਵਾਲ ਹੈ ਸਰ, ਉਹ ਪੰਜਾਬ ਨੂੰ ਜਦੋਂ ਫੋਕਸ ਕਰਦੇ ਆ ਤੇ ਨਾਲ ਪਿੱਛੇ ਵੀ ਦੇਖਦੇ ਆ ਕਿ ਗਲੋਬਲੀ ਸਪੋਰਟ ਜੇ ਮਿਲ ਰਹੀ ਹੈ ਉਹ ਪੰਜਾਬੀਆਂ ਦੀ ਵਜ੍ਹਾ ਕਰਕੇ ਮਿਲਦੀ ਵੀ ਉਹ ਪੰਜਾਬੀ ਥਾਂ ਤਾਂ ਬੈਠੇ ਹੋਏ ਆ, ਅਰਜੀਤ ਦੁਆਰਾ ਤੁਹਾਨੂੰ ਇਉਂ ਲੱਗਦਾ ਕਿ ਪੰਜਾਬ ਨੂੰ ਇਸ ਲਈ ਫੋਕਸ ਕੀਤਾ ਜਾ ਰਿਹਾ ਗਲੋਬਲੀ ਸਪੋਰਟ ਦੇ ਮਾਮਲੇ ਵਿੱਚ ਵੀ? ਜੇ ਸਿੰਪਲ ਇੰਨਾ ਸਿੰਪਲ ਜਿਹਾ ਏਜੰਡਾ ਹੁੰਦਾ ਤੇ ਸ਼ਾਇਦ ਨਜਿੱਠਣਾ ਆਸਾਨ ਹੁੰਦਾ, ਪਰ ਬੀਜੇਪੀ ਸਰਕਾਰ ਦਾ ਏਜੰਡਾ ਤਾਂ ਇਸ ਤੋਂ ਕਿਤੇ ਵੱਡਾ ਤੇ ਬੜਾ ਖਤਰਨਾਕ ਤੇ ਬਰਬਰ ਹੈ। ਉਹ ਇਹ ਕਿ ਪੰਜਾਬ ਦੀ ਪੰਜਾਬ ਦੀ ਪੰਜਾਬ ਦੀ ਗੱਲ ਕਰਕੇ ਬਾਕੀ ਦੇਸ਼ ਦੇ ਵਿੱਚ ਪੰਜਾਬ ਵਰਸਿਸ ਬਾਕੀ ਦੇਸ਼ ਬਣਾਉਣ ਦੀ ਗੱਲ ਕਰ ਲਈ ਜਾਵੇ। ਉਹਨਾਂ ਦੀ ਕੋਸ਼ਿਸ਼ਾਂ ਇਹ ਨੇ, ਇਹ ਵੀ ਸਾਡੇ ਇਤਿਹਾਸ ਦੇ ਵਿੱਚ ਹੈ ਕਿ ਪਿਛਲੀ ਸਰਕਾਰਾਂ ਨੇ ਵੀ ਇਸ ਤਰ੍ਹਾਂ ਦੀ ਕੋਸ਼ਿਸ਼ਾਂ ਕੀਤੀਆਂ ਸੀ। ਸਰ ਉਹਦਾ ਫਾਇਦਾ ਕੀ ਹੋਊਗਾ ਗੁਦਾਰਾ ਸਾਹਿਬ, ਜੇ ਤੁਸੀਂ ਇਹ ਇਲਜ਼ਾਮ ਲਗਾ ਰਹੇ ਹੋ ਕਿ ਪੰਜਾਬ ਨੂੰ ਆਈਸੋਲੇਟ ਕਰਕੇ ਪੰਜਾਬ ਵਰਸਿਸ ਬਾਕੀ ਦੇਸ਼ ਬਣਾਇਆ ਜਾ ਰਿਹਾ, ਸਰ ਉਹਦਾ ਫਾਇਦਾ ਕੀ ਹੋਊਗਾ ਬੀਜੇਪੀ ਨੂੰ? ਸਰ ਬਹੁਤ ਸਿੰਪਲ ਹੈ ਨਾ, ਪੋਲਰਾਈਜੇਸ਼ਨ ਕਰਕੇ ਬੀਜੇਪੀ ਹਰੇਕ ਥਾਂ ਪੋਲਰਾਈਜੇਸ਼ਨ ਤੇ ਸਾਰੇ ਹੀ ਅੱਗੇ ਵਧਦੀ ਰਹੀ ਹੈ। ਹੁਣ ਉਹ ਵੱਡਾ ਬਰਬਰ ਖੇਡ ਖੇਡਣ ਜਾ ਰਹੀ ਹੈ ਜਿੱਥੇ ਪੰਜਾਬ ਨੂੰ ਆਈਸੋਲੇਟ ਕਰਨ ਦੀ ਕੋਸ਼ਿਸ਼। ਸਰ ਇਹ ਸਵਾਲ ਤਾਂ ਮੈਂ ਅਕਾਲੀ ਦਲ ਨੂੰ ਵੀ ਕੀਤਾ, ਸਰ ਇਹ ਸਵਾਲ ਮੈਂ ਅਕਾਲੀ ਦਲ ਨੂੰ ਕੀਤਾ, ਸਰ ਮੈਨੂੰ ਇਹ ਜਵਾਬ ਨਹੀਂ ਮਿਲਿਆ ਜਿਹੜਾ ਤੁਸੀਂ ਦੇ ਰਹੇ ਹੋ। ਸਰ ਇਹ ਤਾਂ ਹੁਣ ਉਹ ਹੀ ਦੱਸ ਸਕਦੇ ਨੇ, ਪਰ ਕਲੇਰ ਸਾਹਿਬ ਨੇ ਗੱਲ ਠੀਕ ਕਹੀ ਸੀ ਕਿ ਅੰਦੋਲਨ ਹੁਣ ਇਕੱਲੇ ਪੰਜਾਬ ਦਾ ਨਹੀਂਗਾ, ਹਰਿਆਣਾ ਦੇ ਵਿੱਚ 2 ਲੱਖ ਲੋਕਾਂ ਦੀ ਕੱਲ ਕੰਡੇਲਾ ਦੇ ਵਿੱਚ ਪਰਸੋਂ ਜਿਹੜੀ ਰੈਲੀ ਹੋਈ, ਉਸ ਤੋਂ ਬਾਅਦ ਕੀ ਇਕੱਲੇ ਪੰਜਾਬ ਦਾ ਬਚਿਆ? ਤੇ ਜਿਹੜਾ ਉਸ ਤੋਂ ਬਾਅਦ ਗਾਜ਼ੀਆਬਾਦ ਦੇ ਵਿੱਚ ਪੂਰੇ ਉੱਤਰ ਪ੍ਰਦੇਸ਼, ਪੱਛਮ ਉੱਤਰ ਪ੍ਰਦੇਸ਼, ਹਰਿਆਣਾ, ਰਾਜਸਥਾਨ, ਈਵਨ ਮੇਵਾਤ ਦੇ ਵਿੱਚ ਜਿਸ ਤਰ੍ਹਾਂ ਦੀ ਪੰਚਾਇਤਾਂ ਵੱਡੀਆਂ ਵੱਡੀਆਂ ਹੋ ਰਹੀਆਂ ਨੇ ਜਿਹਦੇ 'ਚ ਲੱਖਾਂ ਲੋਕ ਆ ਰਹੇ ਨੇ, ਤੇ ਇਸ ਤੋਂ ਇਲਾਵਾ ਪਹਿਲਾਂ ਵੀ ਬੰਗਾਲ, ਮਹਾਰਾਸ਼ਟਰਾ, ਤਮਿਲਨਾਡੂ, ਕੇਰਲਾ, ਕਰਨਾਟਕਾ, ਇਹਨਾਂ ਸਟੇਟਸ ਦੇ ਵਿੱਚ ਜਿਹੜੇ ਅੰਦੋਲਨ ਨੇ ਉਹ ਕੀ ਇਹਨਾਂ ਨੂੰ ਦਿਸਦੇ ਨਹੀਂ? ਅਸਲ 'ਚ ਸਵਾਲ ਇਹ ਹੈ ਹੀ ਨਹੀਂ ਕੇਪੀ, ਸਵਾਲ ਇਹ ਹੈ ਕਿ ਦੋ ਗੱਲਾਂ ਬੜੀ ਚਿੰਤਾ ਪੈਦਾ ਕਰਨ ਵਾਲੀਆਂ ਨੇ। ਇੱਕ ਤਾਂ ਇਹਨਾਂ ਦਾ ਏਜੰਡਾ ਜਿਹੜਾ ਸ਼ੁਰੂ ਤੋਂ ਇਹਨਾਂ ਨੇ ਲਾਗੂ ਕੀਤਾ ਤੇ ਉਹ 26 ਤਰੀਕ ਨੂੰ ਉਹਨੂੰ ਅੰਜਾਮ ਦਵਾ ਕੇ ਉਹਨੂੰ ਵਧਾ ਕੇ ਸੋਸ਼ਲ ਗੋਦੀ ਮੀਡੀਆ ਰਾਹੀਂ ਜਿਸ ਤਰ੍ਹਾਂ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ 'ਚ ਜਿਹੜੀ ਮੈਂ ਗੱਲ ਕਹਿ ਰਿਹਾ ਉਹਦੇ ਸਬੂਤ ਛੁਪੇ ਪਏ ਨੇ। ਦੂਜੀ ਗੱਲ ਜਿਹੜਾ ਇੰਟਰਨੈਸ਼ਨਲ ਸੈਲੀਬ੍ਰਿਟੀਜ਼ ਦੀ ਗੱਲ ਹੈ, ਮੈਂ ਕਹਿੰਦਾ ਇੰਟਰਨੈਸ਼ਨਲ ਹੋਵੇ, ਲੋਕਲ ਹੋਵੇ, ਹਰੇਕ ਬੰਦੇ ਨੂੰ ਕਿਸੇ ਮੁੱਦੇ ਉੱਤੇ ਆਪਦੀ ਗੱਲ ਕਹਿਣ ਦਾ ਅਧਿਕਾਰ ਹੈ। ਕਿਤੇ ਵੀ ਉਹਨੂੰ ਲੱਗਦਾ ਕਿ ਫਲਾਣੀ ਥਾਂ ਤੇ ਮੇਰਾ ਸਰੋਕਾਰ ਹੈ, ਉਹ ਵੇਖ ਕਰ ਵਿਦੇਸ਼ ਬਾਹਰ ਦੇ ਜਿਹੜੇ ਸੈਲੀਬ੍ਰਿਟੀਜ਼ ਨੇ ਉਹਨਾਂ ਨੇ ਵੀ ਕੀਤਾ, ਇੱਥੋਂ ਵਾਲਿਆਂ ਨੇ ਵੀ ਕੀਤਾ, ਪਰ ਲੋਕਾਂ ਨੂੰ ਵੇਖਣਾ ਕੀ ਚਾਹੀਦਾ? ਲੋਕ ਇਹ ਵੇਖਣ ਕਿ ਜਿਹੜਾ ਉਹਨਾਂ ਨੇ ਕੀਤਾ ਕਿਸੇ ਨੇ ਵੀ, ਉਹ ਆਖਿਰ ਕਿਉਂ ਕੀਤਾ, ਉਹਦੀ ਤਹਿਕੀਕਾਤ ਕਰਨ। ਤਹਿਕੀਕਾਤ ਇਹ ਹੈ ਕਿ ਸਚਿਨ ਤੇਂਦੁਲਕਰ ਜੀ ਜਿਨ੍ਹਾਂ ਨੇ ਹੁਣ ਟਵੀਟ ਕੀਤਾ ਸਰਕਾਰ ਦੇ ਹੱਕ ਦੇ ਵਿੱਚ, ਉਹ ਰਾਜ ਸਭਾ ਦੇ ਨੋਮੀਨੇਟਿਡ ਮੈਂਬਰ ਰਹੇ ਤੇ ਉਹਨਾਂ ਨੇ ਕਿੰਨੀ ਮੀਟਿੰਗਾਂ ਉੱਥੇ ਅਟੈਂਡ ਕੀਤੀਆਂ, ਕਿੰਨੇ ਇੱਕ ਬਾਹਰ ਦੇਸ਼ ਦੇ ਕਿਸਾਨ ਦੇ, ਮਜ਼ਦੂਰ ਦੇ, ਮਾਰਜਨਲਾਈਜ਼ ਸੈਕਸ਼ਨ ਦੇ ਜਿਹੜੇ ਸਰੋਕਾਰ ਨੇ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋ ਕੇ ਉਹਨਾਂ ਨੇ ਆਵਾਜ਼ ਚੁੱਕੀ? ਜੇ ਉਹਨਾਂ ਦੇ ਸਰੋਕਾਰ ਹੀ ਕਿਤੇ ਨਹੀਂ ਰਹੇ, ਸਰੋਕਾਰ
ਕਹਿੰਦੇ ਨੇ ਤੂੰ ਇੱਕ ਫੇਸਬੁੱਕ ਪੋਸਟ ਪਾ ਦੇ, ਇੱਕ ਟਵੀਟ ਕਰ ਦੇ, ਤੈਨੂੰ 50,000 ਰੁਪਏ, 1,00,000 ਰੁਪਏ, 2,00,000 ਰੁਪਏ, ਕਿਉਂਕਿ ਉਹਨਾਂ ਦੀ ਰੀਚ ਇੰਨੀ ਜ਼ਿਆਦਾ ਹੈ। ਇਸੇ ਕਰਕੇ ਇਹ ਸਰਕਾਰ ਨੇ ਵੀ ਆਪਦਾ ਇਹ ਜਿਹੜਾ ਬ੍ਰਾਂਡ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਾਨੂੰਨ ਚੰਗੇ ਨੇ, ਇਹ ਸੈਲੀਬ੍ਰਿਟੀਜ਼ ਨੂੰ ਇਸਤੇਮਾਲ ਕਰਦੀ ਨਜ਼ਰ ਆ ਰਹੀ ਹੈ। ਜੇ ਗੱਲ ਨਾ ਹੁੰਦੀ ਤੇ ਇਹ ਸੈਲੀਬ੍ਰਿਟੀਜ਼ ਇੰਡੀਆ ਚ ਰਹਿੰਦੇ ਸੀ, ਰਿਹਾਨਾ ਦੀ ਤਰ੍ਹਾਂ ਬਾਹਰ ਨਹੀਂ ਰਹਿੰਦੇ ਸੀ। ਇਹਨਾਂ ਨੂੰ ਕਿਸਾਨ ਮੂਵਮੈਂਟ ਕਿਉਂ ਹੁਣ ਤੱਕ ਕਿਉਂ ਨਹੀਂ ਦਿਸਿਆ? ਹੁਣ ਜਦੋਂ ਇਹ ਗੱਲ ਤੁਹਾਨੂੰ ਲੱਗਦਾ ਪੇਡ ਟਵੀਟ ਹੈ ਸਰ, ਸਪਾਂਸਰ ਟਵੀਟ ਹੈ, ਪੇਡ ਟਵੀਟ ਹੈ ਸਰ? ਮੈਂ ਇਹਦੇ ਬਾਰੇ ਮੈਂ ਇਹ ਕਹਿਣਾ ਚਾਹ ਰਿਹਾ ਕਿ ਲੋਕਾਂ ਨੂੰ ਇਹ ਸਾਰੇ ਪਰਸਪੈਕਟਿਵ ਤੋਂ, ਜੇ ਮੈਂ ਬੋਲਾਂ, ਜੇ ਤੁਸੀਂ ਬੋਲੋ, ਜੇ ਕਿੰਗਰਾ ਸਾਹਿਬ ਜਾਂ ਕਲੇਰ ਸਾਹਿਬ ਬੋਲਣ ਜਾਂ ਤੋਮਰ ਸਾਹਿਬ ਬੋਲਣ ਜਾਂ ਸੈਲੀਬ੍ਰਿਟੀਜ਼ ਬੋਲਣ, ਇਸੇ ਪੈਣੀ ਦ੍ਰਿਸ਼ਟੀ ਨਾਲ ਸਾਰਿਆਂ ਨੂੰ ਵੇਖਣਾ ਚਾਹੀਦਾ, ਐਗਜ਼ਾਮਿਨ ਕਰਨਾ ਚਾਹੀਦਾ। ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿ ਦੇਣਾ ਚਾਹਨਾ, ਜਦੋਂ ਇਹਨਾਂ ਨੇ ਕਿਹਾ ਕਿ ਰਹਿਣਾ ਤੇ ਇਹਨਾਂ ਦਾ ਟਵੀਟ ਆਏ ਤੇ ਇਹਨਾਂ ਨੇ ਕਿਹਾ ਸਾਡੇ ਇੰਟਰਨਲ ਮਾਮਲਿਆਂ ਚ ਦਖਲ ਹੈ। ਕੱਲ ਰਾਈਟਰਸ ਨੇ ਸਟੋਰੀ ਕੀਤੀ ਹੈ, ਦੁਨੀਆ ਦਾ ਜਾਣੇ ਪਹਿਚਾਣਾ ਮੀਡੀਆ ਹੈ, ਉਹਨੇ ਕਿਹਾ ਕਿ US ਐਮਬੈਸੀ ਦਾ ਐਮਬੈਸਡਰ ਹੈ, ਉਹਨੇ ਸਰਕਾਰ ਨੂੰ ਕਿਹਾ ਕਿਸਾਨਾਂ ਨਾਲ ਗੱਲ ਕਰੋ। ਸਰਕਾਰ ਦੇ ਮੰਤਰੀ ਨੇ ਕਿਹਾ, ਵਿਦੇਸ਼ ਮੰਤਰੀ ਨੇ, ਕਿ ਅਸੀਂ ਨੋਟ ਕਰ ਲਿਆ ਜੀ, ਤੁਸੀਂ ਉਹਦੀ ਗੱਲ ਦਰਜ ਕਰਦੇ ਹੋ। ਮੈਂ ਕਹਿੰਦਾ ਚੰਗੀ ਗੱਲ ਹੈ, ਇਹ ਕਹਿਣਾ ਚਾਹੀਦਾ ਹਰੇਕ ਕਿਸੇ ਨੂੰ ਕਿ ਆਹ ਗੱਲ ਤੋਰੇ ਦੀ ਗੱਲ ਕਿਉਂ ਨਹੀਂ ਕਰਦੇ, ਤੁਸੀਂ ਇਹਨਾਂ ਦੀ ਗੱਲ ਕਿਉਂ ਨਹੀਂ ਸੁਣਦੇ? ਪਰ ਤੁਸੀਂ ਇਹ ਡਬਲ ਸਟੈਂਡਰਡ ਨਹੀਂ ਰੱਖ ਸਕਦੇ। ਕੋਈ ਇੰਡੀਵਿਜੂਅਲ ਆਪਦੀ ਗੱਲ ਕਹਿੰਦਾ, ਤੁਸੀਂ ਇੰਟਰਨਲ ਗੁਦਾਰਾ ਸਾਹਿਬ, ਗੁਦਾਰਾ ਸਾਹਿਬ ਮੈਂ ਤਾਂ ਵੈਸੇ ਤੁਹਾਨੂੰ ਰੋਕਣਾ ਚਾਹ ਰਿਹਾ ਸੀ ਇੱਥੇ, ਪਰ ਸਰ ਗੁਦਾਰਾ ਸਾਹਿਬ, ਪਰ ਐਮਈ ਦੀ ਸਟੇਟਮੈਂਟ ਇਹ ਵੀ ਹੈਗੀ ਨਾ, ਇੱਕ ਛੋਟਾ ਜਿਹਾ ਸੈਕਸ਼ਨ ਆ ਜਿਹੜਾ ਵਿਰੋਧ ਕਰਦਾ ਪਿਆ, ਕਿਸਾਨਾਂ ਨੂੰ ਛੋਟਾ ਜਿਹਾ ਸੈਕਸ਼ਨ ਦੱਸਿਆ ਉਹਨਾਂ ਨੇ। ਸਰ ਜੇ ਉਹ ਥੋੜੀ ਹੋਰ ਬੇਸ਼ਰਮੀ ਓੜ ਲੈਣ ਤੇ ਉਹ ਕਹਿ ਸਕਦੇ ਨੇ ਵਿਰੋਧ ਹੋ ਹੀ ਨਹੀਂ ਰਿਹਾ, ਕੌਣ ਕੀ ਕਰੂਗਾ ਉਹਨਾਂ ਦਾ? ਠੀਕ, ਜਦੋਂ ਬੇਸ਼ਰਮੀ ਓੜ ਲਈ, ਜਦੋਂ ਸਾਰਾ ਕੁਝ ਲਾ ਹੀ ਦਿੱਤਾ, ਜਦੋਂ ਲੋਈ ਲੈ ਗਈ, ਤੇ ਫਿਰ ਕੋਈ ਕੀ ਕਰੂਗਾ ਇਹਨਾਂ ਦਾ? ਇਸ ਕਰਕੇ ਮੰਤਰੀ ਅੱਜ ਜੋ ਬੋਲਿਆ, ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਜੋ ਬੋਲਦੇ ਰਹੇ MSP ਬਾਰੇ ਕਿ ਜੋ ਮਿਲਤੀ ਥੀ ਉਹ ਜਾਰੀ ਰਹੇਗੀ, ਅਰੇ ਭਈਆ ਮਿਲਦੀ ਕਿੱਥੇ ਸੀ? 6% ਫਸਲਾਂ ਹੀ ਤਾਂ ਵਿਕਦੀਆਂ ਸੀ MSP ਤੇ। ਠੀਕ ਹੈ, ਇਹ ਜੇ ਇਸ ਤਰ੍ਹਾਂ ਝੂਠ ਬੋਲ ਸਕਦੇ ਨੇ, ਜੇ ਇੰਨੀ ਵੱਡੀ ਵੱਡੀ ਘਟਨਾਵਾਂ ਨੂੰ ਗੋਦਰਾ ਤੋਂ ਲੈ ਕੇ ਅੰਜਾਮ ਦੇ ਸਕਦੇ ਨੇ, ਦੇ ਮਤਲਬ ਮੈਂ ਇੱਕ ਗੱਲ ਤੁਹਾਨੂੰ ਕਹਾਂ KP, ਤੁਹਾਨੂੰ ਵੀ ਸ਼ਾਇਦ ਯਾਦ ਹੋਣਾ, ਕਿੰਗਰਾ ਜੀ ਤਾਂ ਪੱਕਾ ਹੀ ਯਾਦ ਹੋਣਾ, ਇੱਕ ਟਾਈਮ ਸੀ ਜਦੋਂ ਇਹਨਾਂ ਨੇ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਕਿ ਮੰਦਿਰਾਂ ਦੇ ਵਿੱਚ ਜਿਹੜੇ ਗਣੇਸ਼ ਜੀ ਦੀ ਮੂਰਤੀ ਹੈ ਉਹ ਦੁੱਧ ਪੀ ਰਹੀ ਹੈ, ਪੱਥਰ ਦੀ ਮੂਰਤੀ ਦੁੱਧ ਪੀ ਰਹੀ ਹੈ। ਜਿਹੜੇ ਇਹ ਹਵਾ ਉਦੋਂ ਚਲਾ ਦਿੰਦੇ ਸੀ ਜਦੋਂ ਸੋਸ਼ਲ ਮੀਡੀਆ ਵੀ ਨਹੀਂ ਸੀ, ਹੁਣ ਉਹ ਕੀ ਕਰ ਦਿੰਦੇ ਹੁਣ ਆਪਦੀ IT ਸੈੱਲ ਦੇ ਥਰੂ? ਤੇ ਦੂਜੇ ਪਾਸੇ ਟਵਿੱਟਰ ਨੂੰ ਧਮਕਾਉਂਦੇ ਨੇ ਕਿ ਟਰੈਕਟਰ ਟੂ ਟਵਿੱਟਰ ਨੂੰ ਬੈਨ ਕਰੋ, ਕਿਸਾਨ ਮੋਰਚੇ ਦੇ ਟਵਿੱਟਰਾਂ ਨੂੰ ਬੈਨ ਕਰੋ, ਇੰਡੀਜਨਸ ਦੇ ਟਵਿੱਟਰ ਨੂੰ ਬੈਨ ਕਰੋ। ਇਸ ਤਰ੍ਹਾਂ ਦੀ ਸਰਕਾਰ ਜਦੋਂ ਕਰ ਰਹੀ ਹੋਵੇ ਉਹਦੀ ਗੱਲ ਤੇ ਕਿੰਨਾ ਕੁ ਵਿਸ਼ਵਾਸ ਕੀਤਾ ਜਾਵੇ, ਇਹ ਲੋਕਾਂ ਨੂੰ ਆਪੇ ਸੋਚਣਾ ਪਏਗਾ। ਠੀਕ ਹੈ ਕਿੰਗਰਾ ਸਾਹਿਬ, ਮੈਂ ਗਦਾਰਾ ਸਾਹਿਬ ਨੂੰ ਇੱਕ ਸਵਾਲ ਕੀਤਾ ਸੀ, ਬਹੁਤ ਵਿਸਥਾਰ 'ਚ ਉਹਨਾਂ ਨੇ ਦੱਸਿਆ ਹੈਗਾ। ਤੁਸੀਂ ਇਸ ਤੋਂ ਪਹਿਲਾਂ ਇੱਕ ਇਸ਼ਾਰਾ ਕੀਤਾ ਸੀਗਾ ਕਿ ਵੰਡਣ ਵਾਲੀਆਂ ਤਾਕਤਾਂ ਪੰਜਾਬ ਵਿੱਚ ਕਾਮਯਾਬ ਨਹੀਂ ਹੋਈਆਂ, ਇਸ ਲਈ ਇਹੋ ਜਿਹੀ ਬਿਆਨਬਾਜ਼ੀ ਕੀਤੀ ਜਾ ਰਹੀ। ਕਿੰਗਰਾ ਸਾਹਿਬ, ਮੇਰਾ ਸਵਾਲ ਫਿਰ ਉਹੀ ਹੈ, ਇਹ ਗਲੋਬਲੀ ਸਪੋਰਟ ਜਿਹੜੀ ਮਿਲੀ ਹੈ ਸਰ, ਉਹ ਇਸ਼ਾਰਾ ਤਾਂ ਨਹੀਂ ਹੈਗਾ ਪੰਜਾਬ ਟਾਰਗੇਟ ਇਸ ਕਰਕੇ ਤਾਂ ਨਹੀਂ ਹੈਗਾ ਪੰਜਾਬ ਨੂੰ ਜਿਹੜੀ ਗਲੋਬਲ ਤੌਰ 'ਤੇ ਸਪੋਰਟ ਮਿਲਦੀ ਹੈ, ਪੰਜਾਬੀਆਂ ਦਾ ਜਿਹੜਾ ਰੁਝੇਵਾਂ ਅਤੇ ਪੰਜਾਬੀਆਂ ਦਾ ਜਿਹੜਾ ਸਾਰੇ ਕਿਤੇ ਵਖਰੇਵਾਂ ਹੈਗਾ, ਦੇ ਪੂਰੇ ਦੁਨੀਆ ਦੇ ਵਿੱਚ ਵੰਡੇ ਹੋਏ ਆ, ਜਗ੍ਹਾ ਜਗ੍ਹਾ ਗਏ ਹੋਏ ਆ, ਵਖਰੇਵਾਂ ਮੇਰਾ ਕਹਿਣ ਦਾ ਮਤਲਬ ਉਹ ਨਹੀਂ ਹੈਗਾ ਤੁਸੀਂ ਦੂਜਾ ਨਾਲ ਲੈ ਲਿਓ ਕਿਤੇ। ਕਿੰਗਰਾ ਸਾਹਿਬ, ਉਸ ਕਰਕੇ ਪੰਜਾਬ ਟਾਰਗੇਟ ਤਾਂ ਨਹੀਂ ਹੈਗਾ? ਦੇਖੋ KP, ਜੇ ਸਾਡਾ ਪ੍ਰਧਾਨ ਮੰਤਰੀ ਅਮਰੀਕਾ ਜਾਂਦਾ ਹੈ ਤੇ ਉੱਥੇ ਗੁਜਰਾਤੀ ਲੌਬੀ ਜਿਹੜੀ ਹੈ ਉਹਦੇ ਵਾਸਤੇ ਇਕੱਠ ਕਰਦੀ ਹੈ, ਤੇ ਉਸ ਇਕੱਠ ਦੇ ਵਿੱਚ ਪ੍ਰਧਾਨ ਮੰਤਰੀ ਇਹ ਕਹਿੰਦਾ ਅਬ ਕੀ ਵਾਰ ਟਰੰਪ ਸਰਕਾਰ, ਇਹ ਤਾਂ ਦਖਲ ਕਿਤੇ ਵੀ ਨਹੀਂ ਹੈਗਾ ਮੈਨੂੰ ਲੱਗਦਾ, ਇਹ ਤਾਂ ਦਖਲ ਦਿੱਤਾ ਹੀ ਨਹੀਂ ਕਿਸੇ ਦਾ ਇੰਟਰਨਲ ਮਾਮਲੇ 'ਚ ਪ੍ਰਧਾਨ ਮੰਤਰੀ ਨੇ, ਭਾਵੇਂ ਤੁਹਾਨੂੰ ਮੂੰਹ ਦੀ ਖਾਣੀ ਪਈ ਟਰੰਪ ਤਾਂ ਹਾਰ ਗਿਆ, ਮੂੰਹ ਦੇ ਮੂੰਹ ਵੱਜਿਆ, ਤੁਹਾਡਾ ਕੀ ਰਿਹਾ? ਇਸ ਕਰਕੇ ਇਹਨੂੰ ਜੇ ਤੁਸੀਂ, ਅੱਛਾ ਮੈਂ ਜੇ ਗੱਲ ਕਰਦਾ ਤਾਂ ਮੇਰੀ ਗੱਲ ਸਹੀ ਹੈ, ਮੈਂ ਬਗਾਨੀ ਧਰਤੀ ਤੇ ਜਾ ਕੇ ਉਹਨਾਂ ਦੇ ਪੋਲੀਟੀਕਲ ਸਿਸਟਮ ਦੇ ਉੱਤੇ ਕਮੈਂਟ ਕਰਦਾ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ, ਤੇ ਜੇ ਇੱਕ ਉਹਨਾਂ ਦੀ ਸੈਲੀਬ੍ਰਿਟੀ ਕਹਿ ਦਿੰਦੀ ਹੈ ਕਿ ਕਿਸਾਨਾਂ ਦਾ ਐਜੀਟੇਸ਼ਨ ਚੱਲਿਆ ਹੋਇਆ, ਮੈਂ ਉਹਨਾਂ ਦੇ ਨਾਲ, ਉਹਨੇ ਕਿਹੜਾ ਆ ਕੇ ਇੱਥੇ ਵੋਟ ਪਾ ਦੇਣੀ ਹੈ ਸੰਸਦ 'ਚ ਯਾਰੋ, ਉਹਨੇ ਤਾਂ ਆਪਦੀ ਸਹਾਨੁਭੂਤੀ ਕੀਤੀ ਆ, ਥੋਤੋਂ ਬਰਦਾਸ਼ਤ ਨਹੀਂ ਹੁੰਦੀ, ਐਡਾ ਕਿਹੜੀ ਤੋਪ ਚਲਾਤੀ ਆ ਰਿਹਾਨਾ ਨੇ, ਠੀਕ ਠੀਕ, ਇਹਨਾਂ ਦੇ ਬੰਦੇ ਤੋਂ ਦੁਕਾ ਲੈ ਕੇ ਖੜ ਗਏ ਉਹਦੇ ਉਲਟ ਵਿਚਾਰੇ ਤੋਪਾਂ। ਚਲੋ ਮੈਂ ਛੋਟਾ ਬ੍ਰੇਕ ਲੈ ਲਵਾਂ ਕਿੰਗਰਾ ਸਾਹਿਬ, ਛੋਟਾ ਜਿਹਾ ਬ੍ਰੇਕ ਲੈ ਲਵਾਂ, ਵਾਪਸ ਆ, ਇੰਟਰਨੈਟ ਬੰਦ ਨਹੀਂ ਹੋਣਾ ਚਾਹੀਦਾ, ਇਹਦੇ 'ਚ ਮਾੜੀ ਗੱਲ ਕਿਹੜੀ ਹੈ? ਚਲੋ ਤੁਸੀਂ ਇੰਟਰਨੈਟ ਬੰਦ ਕਿਉਂ ਕਰਦੇ ਹੋ? ਠੀਕ ਹੈ ਠੀਕ ਹੈ ਸਰ, ਮੈਂ ਕਿੰਗਰਾ ਸਾਹਿਬ ਛੋਟਾ ਬ੍ਰੇਕ ਲੈ ਲਵਾਂ ਤੁਹਾਡੇ, ਮੈਂ ਕਿਸਾਨ ਮੁੜ ਕੇ ਭੇਜ ਦੇਣਗੇ। ਠੀਕ ਹੈ, ਆ ਕੇ ਤੁਹਾਡੇ ਤੋਂ ਮੈਂ ਫਿਰ ਕਮੈਂਟ ਲੈਣਾ ਸਰ। ਇੱਕ ਆਖਰੀ ਹਿੱਸੇ ਦੇ ਵਿੱਚ ਅਸੀਂ ਹੋਵਾਂਗੇ, ਪੰਜਾਬ ਤੋਂ ਕੇਂਦਰ ਔਖਾ ਕਿਉਂ ਹੈ, ਤੇ ਇਸ ਔਖਿਆਈ ਦੇ ਵਿਚਾਲੇ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਹੈ, ਉਸ ਦੇ ਨਾਲ ਨਾਲ ਪੰਜਾਬ ਨੇ ਇਸ ਅੰਦੋਲਨ ਨੂੰ ਖੜ੍ਹਾ ਕਰਨ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ, ਦੇਸ਼ ਵਿਆਪੀ ਅੰਦੋਲਨ ਇਸ ਨੂੰ ਬਣਾਇਆ ਹੈਗਾ। ਇਸ ਲਈ ਕਿਤੇ ਪੰਜਾਬ ਟਾਰਗੇਟ 'ਤੇ ਤਾਂ ਨਹੀਂ ਹੈਗਾ ਕਿ ਇੱਕ ਤਾਂ ਵਿਰੋਧੀ ਧਿਰ ਦੀ ਸਰਕਾਰ ਹੈ, ਦੂਜਾ ਪੰਜਾਬ ਨੇ ਇਸ ਅੰਦੋਲਨ ਨੂੰ ਲੀਡ ਕੀਤਾ, ਪੰਜਾਬ ਨੇ ਇਸ ਅੰਦੋਲਨ ਨੂੰ ਇੱਥੋਂ ਤੱਕ ਪਹੁੰਚਾ ਤਾ ਕਿ ਵਿਸ਼ਵ ਪੱਧਰੀ ਇਸ ਨੂੰ ਹਮਾਇਤ ਮਿਲਣੀ ਸ਼ੁਰੂ ਹੋ ਗਈ। ਇਹ ਸਾਰੇ
किसान अंदोलन पंजाब का अंदोलन दसने पिछे केंद्र सरकार का किड़ा झंडा है। हरजीत सिंह किंगरा तुसीं अपनी गल पूरी कर सकते हो। देखो केपी, जिस भी दुनिया की ताकत ने पंजाब नूं वंडण दी जां पंजाबियां नूं वंडण दी कोशिश कीती है वह उजड़े ही उजड़े है। इस पंजाब नूं वंडण दी कोशिश अज दी नहीं सदियां तों चली आ रही है। इहदे विच अंग्रेज कामयाब हो गए इहदे दो हिस्से करन दे विच, वरना पंजाबियां नूं कोई नहीं वंड सकदा। पंजाबी इक सभ्यता है। किंगरा साहब, किंगरा साहब, तुहानूं किंगरा साहब, किंगरा साहब, पंजाबी मुसलमान भी है, पंजाबी हिंदू भी है, किंगरा साहब, पंजाबी क्रिश्चियन भी है। यूनिटी करके केंद्र सरकार औखी है जां पंजाब विच कांग्रेस दी सरकार है इसलिए औखी है? बहुत लोग तुहानूं मैं दस्सिया है, जे पंजाब भारत के सारे दे राज करन तो बाद अंग्रेज जेड़े आ उह पंजाब नूं अनैक्स कर सके सी, उह भी गद्दारां दी वजह नाल। जदों पंजाब भारत दे विच रहिया उदों पंजाब इक देश हुंदा सी, सूबा नहीं सी हुंदा। ठीक, इस करके पंजाब तो जेड़े ना पंजाबियां दी ताकत तो अंग्रेज भी डरदा सी। ठीक ठीक, पंजाबियां दी इकट्ठी ताकत, उहदे च हिंदू मुसलमान सिख कोई नहीं है, सारे पंजाबी है। ठीक है सर, ठीक है। अर्जीत सिंह क्लियर, अकाली दल नूं अज इह लगदा है मंथन करन तो बाद के बीजेपी नाल अलायंस करके उन्होंने पोलीटिकल गलती की सी, पहला सवाल। दूजा सवाल यह है सर, अकाली दल इउं लगता है कि बीजेपी दे नाल सांझ पा के बीजेपी नूं पंजाब च एंट्री कराई तो उसे पंजाब तो बीजेपी औखी जापदी पई, अकाली दल इउं लगता सर? केपी जी, गल इस तरह हैगी है कि जदों अलायंस होया सी उदों उस समय के हालातों मुताबक होया सी, कांग्रेस के जुल्म के खिलाफ होया सी, और बीजेपी जिदे रहनुमा अटल बिहारी वाजपेयी साहब सीगे तो वह जहाँ इंसान ही कोई बनना औखा है। सो ठीक है, कई बार सके भरा भी भरा दे घरे इको घर के जन्मे भी खराब निकल जाते, साडा तां पोलीटिकल अलायंस सी, अज आके उन्होंने कोई स्टैंड लै लिया जिथे आके वह खड़े ने, जो उन्होंने पंजाब का अज वह घाण करना चाह रहे ने, तो असी तो उन्होंने विरोध करांगे करांगे। और दूजी गल जिहड़ी तुसीं गल पुछदे आ कि पंजाब तो डर क्यों लगता, पंजाबियों तो डर तां लगता है जी, पंजाबियों की दो जिहड़ियां विशेष खासियतां ने उन्हां करके डरदे ने, एक दलेरी दूजी दयालू। यह दो चीज़ां पंजाबियों दीआं ने जिन्हां ने विश्व के पद्धर ते पंजाबियों का नाम बनाया, और जिथे जिथे पंजाबी बैठे ने पंजाबियों ने उत्थे उत्थे अपना एक नाम बनाया। और अज पंजाब दे विच इह कोई पहली बार नहीं होया, जदों अहमद शाह अब्दाली तो लैके अज तक जदों भी किसी ने जुल्म कीता पंजाब ने उहदा टाकरा कीता। और मोदी साहब की छे साल की हुकूमत नूं जे अज किसी ने बहुत जबरदस्त टाकरा दिता, वह फिर पंजाब ने दिता, पंजाब तां उन्हां दी अखां चुभदा। सो जिथे गल थोड़ा सवाल है कि अलायंस उदों जदों कीता सी उदों दे हालातां मुताबक सी, अज जाके उहदे च अगे चलदे चलदे लीडरशिप गलत हत्थां दे विच, अज तां हुण असीं इही गल कहांगे कि लीडरशिप हुण गलत हत्थां दे विच ही चली गई, जां उहनां दे फैसले गलत हो गए, जां उहनां दे इकदम पंजाब प्रति जिहड़ा उहनां दा रुख बदल गया। सो असीं तां पंजाब दे नाल खड़ना, सो इहदे नाल कोई फर्क नहीं पैंदा, चाहे मोदी साहब हुण चाहे जो मर्जी हुण, जिहड़ा पंजाब दे खिलाफ गल करू पंजाब दे हितां दे खिलाफ जाऊगा, श्रोमणी अकाली दल उहदा डट के विरोध करेगा। अर्शी क्लियर, क्लियर। मैनूं ना तुहाडे बयान तों इउं लगदा है कि जे लीडरशिप सही हत्थां विच चली गई तां अकाली दल वापस भी जा सकदा है बीजेपी नाल, इउं इउं भी प्रोग्राम हो सकदा कोई? जिहड़े काले कानून बीजेपी लैके आई है जी, जिन्हां पंजाब दा घाण हो गया, और जिस तरीके दा हुण साडे किसान मर रहे ने, 150-200 दे नेड़े मौतां चलियां गईयां, तां बीजेपी दे नाल वापस जाण दा सवाल ही नहीं पैदा हुंदा। ठीक है गुदारा साहब, एक आखिरी सवाल तुहानूं करना चाहुंदा सर, ये ग्लोबल सपोर्ट दे नाल सर मोदी मैजिक नूं नुकसान होया, इस लई पंजाब टारगेट ते है, इस लई पंजाब ते वार वार ये ताने कसे जा रहे हैं? केपी जी, मैं फिर तुहानूं याद दवा दें, पंजाब कोई मंत्री जी ने पहली बार नहीं किया, पहले दिन तो ही पूरे अंदोलन पंजाब सेंट्रिक बनाने की कोशिश हुई, सारिया पंजाब दे विच जिहड़ी किसान अंदोलन की जथेबंदियां ने, किसान अंदोलन का जिहड़ा हमेशा ताकतवर रहा, तो हुण उन्हें जिन्ना इस मुद्दे जिवें जिस तरह उठाया, जिन्ना मेहनत की, जिवें संघर्ष किया, उस तो सरकार पहले दिन तो घबराई है, इहदे विच कोई शक नहीं। बट इहदा मतलब यह नहीं कि आप सिर्फ एक गल कह दिए कि उहदे विच सारिया का हिस्सा, बहुत सारे लोगों का हिस्सा नहीं गा। इस करके मैं हुण उस नवी डिबेट नहीं शुरू करना चाहता, बहुत सारे लोग से जो कानून बन रहे थे उदों कित्थे खड़े सी, दैट इज़ अनदर क्वेश्चन। बट मैं फिर एक सवाल करना कहना चाहना कि सारे मामले दे विच केंद्र सरकार दा जिहड़ा एजेंडा है, मैनूं लगदा है कि एक समय पंजाब उन्हां नूं दिसदा है, जे इसे तरह
जिहड़ी केंद्र सरकार है जिहड़ी भारतीय जनता पार्टी आर एस एस की सरकार है जिहदा मूल करैक्टर है कि कारपोरेट के हित दे विच खड़े होना आम बंदे दे मार्जिनलाइज सैक्शन के खिलाफ खड़े होना समाज नूं आपसी धर्म जाति के आधार से वंड देना पोलराइज करके वोटां लै लैणियां ते एक तरह का जिहदे विच एकांगी विचार होवे जिहदे विच भाषा एक होवे जिहदे विच कल्चर एक होवे जिहदे विच सारे कुछ पूरे देश दे भारत दे विच इक्को ही तरह की गल होवे फैडरलिज्म दा विरोधी यह भारतीय जनता पार्टी का पूरा करैक्टर है उसे लागू करने बीजेपी लगातार लगी हुई है यह भी गल उसे दा हिस्सा है बट मैं कलेर साहब नूं एक जरूर मैं कह देना चाहना या पूछ लेना चाहना बड़ी हैरानी की गल है कलेर साहब कि 2014 तो पहला मोदी साहब सामने आ गए 2002 हो चुकिया सी ते उदो तुसी नाल सी 2019 दे विच भी तुसी नाल सी कश्मीर दे विच जिस तरह जो हालत किए गए उदो भी तुसी नाल सी ते ये बड़ा एक सवाल है इस करके मैनू लगता है एक गल तो ठीक है कि कई हालातों के अलायंसिस होंगे ने उदों के माहौल वेख्या जाता है बहुत वड्डे मसले सी जिहड़े पहला नहीं हल होए जिन्हां दे विच ब्लैक लिस्ट है जिन्हां दे विच 84 दे दंगियां दे उन्हां नूं सजा दिवाउणी नसल कुशी नसल कुशी दंगे नहीं सीगे विरोध कर रहे हो ठीक है पर मैं कहना की सारी गल्ला सामने मोदी साहब का नेतृत्व भी सामने जे उदो तुसी जागे होंगे इस तरह के किन्ने फैसले पहला आए केपी जी नूं याद है किन्ने डिबेट्स दे विच सवाल आया कि तुहाडी पार्टी सरकार दा विरोध करदी सी परंतु तुहाडे ही पार्टी दे मंत्री जिहड़े सी ओह साइन करदे सी इस करके चलो गुदारा साहब ना रिवर्स रिवर्स गियर चले जावांगे मैं तुहाडा हिस्सा पेंदे तुहाडी जिम्मेवारी तुसी स्वीकार कर रहे हो डिबेट गलत पासे लेके जा रहे हो तुसी फिर डिबेट गलत पासे लेके जा रहे हो ऑर्डिनेंस वेले मैं लगातार क्लियर कर चुक्या कि विश्वास दवाया गया सी कि जो गल्लां किसान कहणगे बिल दे विच इनक्लूड करे बिना बिल पार्लियामेंट च नहीं लेके आए जाणगे सारी चर्चा की है जवाब दिते तीन चीजा सामने निकल के आ रही है पंजाब तो केंद्र औखा क्यों है चीजा यह निकल के सामने जो इन्होंने दसिया मैनू वो दस दिए कि दयालू दलेरी पंजाबी दलेर दलेर ने दयालू भी ने एक इस सब दे विच पोलराइजेशन यानी कि ध्रुवीकरण की नीति भी हो सकती है इसलिए पंजाब तो केंद्र औखा चापता हैगा पंजाब ने इस अंदोलन खड़ा किया ग्लोबल सपोर्ट मिल रही है वह सारिया गल्लां करके पंजाब टारगेट ते है होर पंजाब तो केंद्र औखा क्यों है क्योंकि पंजाब विच कांग्रेस की सरकार है यह भी एक पक्ष हो सकता है सारे पक्ष सामने रखते फैसला तुसी करना कि पंजाब फोकस से क्यों हैगा बहुत धन्यवाद।